ये तकरीबन लास्ट शायर सन क्लासिकल पीरियड दे, ते ये कोई 1906 या कदों, वो बहुत ही मतलब 20वीं सदी च इन्हां दी डेथ हुई। ते ये जिहड़े नवाब बहावलपुर सी, बहावलपुर बड़ी वड्डी रियासत सी और अमीर रियासत समझी जांदी सी। ते ये ख्वाजा गुलाम फरीद साहब नवाब बहावलपुर दे पीर भी सन, इसलिए उन्होंने पैसे वूसे ते रोटी पानी वालों कोई कोई तोड़ नहीं सी हैगी। ते लेकिन ये है कि एक बहुत दिलचस्प आदमी सन। ते क्या कहिंदे ने लोकी, के दसदे ने लोकी के ये गुफ्तगू च गालां बड़ियां कढ़दे सन ख्वाजा गुलाम फरीद होरी। ते खैर इन्हां दी जिहड़ी, उन्हां दे कई किस्से मशहूर ने, कई तरह के किस्से उन्हां दे बारे च मशहूर ने। मिसाल दे तौर दे उत्ते कहा जांदा है कि अपना ये उह तों लंघ रहे सन हुसन बाजार चों, ते उत्थे इन्हां नूं कोई कुड़ी पसंद आ गई, ते इन्हां ने कहा कि इन्हां ने सौदा कर लिया उहदे नाल, उहदी जिहड़ी वी सीगी, ते उहदे नाल सौदा कर लिया। ते वो अपना उहदे नाल एक रात गुजारी, फिर दूजी गुजारी, ते तीजी गुजारी। ते तीजी दिन उस कुड़ी ने कहा मैं नहीं जाना। उन्हें कहा कि तेनू की करता है? कहिंदी इहो गल करदा ही कुछ नहीं है, मैनू नंगा खड़ा कर लैंदा है ते सजदे च पै जांदा है, ते सारी रात सजदे पिया रहिंदा। ये मिथ्स ने जिहड़ियां उन्हां दे बारे च मशहूर हैगियां ने। अच्छा, इन्हां दी जिहड़ी जिहड़ी किताब है ना, इन्हां दी डायरी जिहड़ी है, उहदा नां हैगा, लिख लो, मकाबीसुल मजाइस, मीम दो नुक्तिया काफ, अल्फ बे ये सीन मकाबीस, उल अल्फ लाम अल्फ ला, मीम जीम अल्फ लाम सीन मकाबीसुल मजायस। ये कोई 800-900 सफ़े की डायरी हैगी है, और ये विच बहुत बहुत दिलचस्प वाकयात ने कि ही वाज नॉट ओनली एनलाइटेंड, ही वाज की कहना चाहिए है, आलमोस्ट सेकुलर सी, लिबरेटेड लिबरेटेड सीगे। लिबरेटेड सी। हाँ, मिसाल दे तौर दे उत्ते वो अपना वो कवाल आए, उन्हें कवाल गाना बहुत सुनते सन, ते कवाल आए ते आप मसीते बैठे सन, ते उत्ते मसीते सारा दिन गाना सुनते रहे मसीत दे अंदर ही। ते इस तरीके नाल होर भी कई गल्लां दे बारे च जिहड़ी उन्होंने बयान दिते, वो बहुत लिबरल और एनलाइटेंड सन। मिसाल दे तौर ते उन्होंने वो कहिंदे सन कि जिहड़े प्लेटो ते अरिस्टोटल ते सोक्रेटीज ने, ये जन्नत दे सब तो उतले दर्जे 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 दे विच इन्हां नूं रख्या गया है, जन्नत दे, हैवन दे। ते इस तरीके दा बड़ियां वो किताब पढ़ने वाली है वैसे, लेकिन घट लोगों ने पढ़ी है। मैं वो वैसे पढ़ी है, निशान ला के रखी है, ते वक्तन फवक्तन उन्हों वेखता रहना है उदी उन्हें उन्हों दियां गल्लां। ते बड़ी बड़ी दिलचस्प किताब है वो जी। किताब जड़ी है क्लासिकल शायरां चों, होर किसी ने उस तरह की किताब नहीं लिखी, या मतलब किसी की डायरी ऐसी नहीं है जिदे विच इन्नी कलैरिटी दे नाल इन्नियां गल्लां कहियां गईयां होवां। ते ये ते होगी उन्हां दी। अच्छा, फिर एक गल हैगी है कि तकरीबन मेरा ये ख्याल है कि जेडे क्लासिकल और सेमी क्लासिकल सिंगर्स ने,
ਉਹਨਾਂ ਨੇ ਸਭ ਤੋਂ ਜ਼ਿਆਦਾ ਪੰਜਾਬੀ ਕਲਾਸਿਕਸ ਦੇ ਵਿੱਚੋਂ ਖਾਜਾ ਗੁਲਾਮ ਫਰੀਦ ਨੂੰ ਗਾਇਆ ਹੈ। ਔਰ ਮੇਰੇ ਖਿਆਲ 'ਚ ਜਿਹੜਾ ਸਭ ਤੋਂ ਅੱਛਾ ਗਾਉਂਦਾ ਸੀ, ਮਤਲਬ ਵੈਸੇ ਤਾਂ ਉਸਤਾਦ ਬੜੇ ਗੁਲਾਮ ਅਲੀ ਖਾਨ ਹੈ, ਉਸਤਾਦ ਛੋਟੇ ਗੁਲਾਮ ਅਲੀ ਖਾਨ ਹੈ, ਉਸਤਾਦ ਸਲਾਮਤ ਅਲੀ ਖਾਨ ਹੈ, ਇਹਨਾਂ ਸਾਰਿਆਂ ਨੇ ਕਾਫ਼ੀ ਗਾਇਆ ਹੈ ਖਾਜਾ ਗੁਲਾਮ ਫਰੀਦ ਕੋ। ਔਰ ਮੇਰੀ ਕੀ ਕਹਿਣਾ ਚਾਹੀਦਾ, ਖੁਸ਼ਕਿਸਮਤੀ ਹੈ ਕਿ ਮੈਂ ਇਹਨਾਂ ਸਾਰਿਆਂ ਕੋਲੋਂ ਹੀ, ਵੱਡੇ ਗੁਲਾਮ ਅਲੀ ਖਾਨ ਕੋਲ ਨਹੀਂ, ਛੋਟੇ ਗੁਲਾਮ ਅਲੀ ਖਾਨ ਕੋਲ ਅਤੇ ਉਸਤਾਦ ਸਲਾਮਤ ਅਲੀ ਖਾਨ ਕੋਲ ਮੈਂ ਇਨ ਪਰਸਨ ਸੁਣਿਆ ਹੈ ਖਾਜਾ ਫਰੀਦ ਨੂੰ ਗਾਉਂਦਿਆਂ। ਅਤੇ ਲੇਕਿਨ ਮੇਰੇ ਖਿਆਲ 'ਚ ਜਿਹੜਾ ਬਹੁਤ ਹੀ ਰਸ ਕੇ ਗਾਉਂਦਾ ਸੀ ਖਾਜਾ ਗੁਲਾਮ ਫਰੀਦ ਨੂੰ, ਮੇਰੇ ਖਿਆਲ 'ਚ ਸਭ ਤੋਂ ਅੱਛਾ ਗਾਉਂਦਾ ਸੀ, ਉਹਦਾ ਨਾਂ ਸੀ ਪਠਾਣਾ ਖਾਨ। ਤੁਸੀਂ ਸੁਣਿਆ ਪਠਾਣਾ ਖਾਨ ਨੂੰ? ਹਾਂਜੀ, ਪਠਾਣੇ ਖਾਨ ਦੇ ਸੁਣੇ ਥੋੜੇ ਜਿਹਾ ਕੋਈ, ਹੈ ਨਾ ਕਹਿੰਦੇ ਥੋੜਾ ਸੁਣਿਆ, ਮੈਨੂੰ ਯਾਦ ਨਹੀਂ ਆਫ ਹੈਂਡ, ਪਰ ਨਾਂ ਤੇ ਯਾਦ ਆਉਣਾ ਲੱਗਦਾ ਪਠਾਣੇ ਖਾਨ ਸੁਣਿਆ ਨਾ। ਸਰ ਮੇਰਾ ਤੇ ਸਾਰਾ ਬਚਪਨ ਗੁਜ਼ਰਿਆ ਪਠਾਣੇ ਖਾਨ ਸੁਣਦਿਆਂ, ਪੀਟੀਵੀ ਤੇ ਉਹਨਾਂ ਦੇ ਆਉਂਦੇ ਹੁੰਦੇ ਸਨ। ਹਾਂਜੀ, ਉਹ ਪੀਟੀਵੀ ਉਹਦੀ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜਦੋਂ ਇਹ ਹੈਗੇ ਨੇ ਕੋਟ ਉਦੂ ਦੇ, ਮੁਲਤਾਨ ਤੋਂ ਅੱਗੇ ਹੈਗਾ ਇੱਕ ਕਸਬਾ ਕੋਟ ਉਦੂ, ਅਤੇ ਇਹ ਉਸੇ ਇਲਾਕੇ 'ਚ ਹੀ ਰਹਿੰਦੇ ਸਨ। ਅਤੇ ਜਦੋਂ ਇਹ ਪਹਿਲੀ ਵਾਰੀ ਆਏ ਤਾਂ ਇਹ ਮੇਰੇ ਕੋਲ ਠਹਿਰਦੇ ਸਨ, ਅਜੇ ਇਹ ਟੀ ਵੀ ਅਤੇ ਰੇਡੀਓ 'ਤੇ ਇਹਨਾਂ ਦੀ ਗੱਲ ਨਹੀਂ ਸੀ ਬਣੀ, ਅਤੇ ਇਹ ਕਾਫ਼ੀ ਮਹੀਨਾ ਮੇਰੇ ਕੋਲ ਰਹਿੰਦੇ ਸਨ। ਔਰ ਮੈਂ ਵੀ ਉਹਨਾਂ ਦੇ ਗਾਉਣ ਦਾ ਬੜਾ ਆਸ਼ਿਕ ਸਾਂ, ਅਤੇ ਮੈਨੂੰ ਵੀ ਕੋਈ ਖਾਸ ਤਕਲੀਫ ਨਹੀਂ ਸੀ ਹੁੰਦੀ। ਅਤੇ ਫਿਰ ਉਹ ਸਾਡੇ ਗਰੁੱਪ 'ਚੋਂ ਹੀ ਮੁਸ਼ਤਾਕ ਸੂਫੀ ਅਤੇ ਇਸ ਤਰ੍ਹਾਂ ਦੇ ਤਿੰਨ ਚਾਰ ਮੁੰਡੇ ਜਿਹੜੇ ਪ੍ਰੋਡਿਊਸਰ ਹੋ ਗਏ ਸਨ ਟੀ ਵੀ ਦੇ, ਪੀ ਟੀ ਵੀ ਦੇ, ਅਤੇ ਉਹਨਾਂ ਨੇ ਇਹਨੂੰ ਪਠਾਣੇ ਖਾਨ ਨੂੰ ਇੰਟਰੋਡਿਊਸ ਕੀਤਾ ਟੀ ਵੀ ਦੇ ਉੱਤੇ, ਪੀ ਟੀ ਵੀ ਦੇ ਉੱਤੇ। ਚਲੋ ਫਿਰ ਪੜ੍ਹੀਏ, ਹੁਣ ਨਾਲ ਨਾਲ ਗੱਲਾਂ ਹੁੰਦੀਆਂ ਰਹਿਣਗੀਆਂ। ਹਾਮਦ ਅਲੀ ਬੇਲਾ ਨੇ ਵੀ ਤੇ ਬਹੁਤ ਗਾਇਆ, ਨਹੀਂ ਹਾਮਦ ਅਲੀ ਬੇਲਾ ਨੇ ਸ਼ਾਹ ਹੁਸੈਨ ਨੂੰ ਗਾਇਆ, ਖਾਜਾ ਫਰੀਦ ਨੂੰ ਉਹਨੇ ਨਹੀਂ ਗਾਇਆ, ਉਹਨੇ ਸ਼ਾਹ ਹੁਸੈਨ ਨੂੰ ਗਾਇਆ ਕਾਫੀ। ਹਾਂਜੀ ਹਾਂਜੀ, ਚਲੋ ਜੀ ਕੱਢੋ ਜੀ। ਇਹ ਜਿਹੜੀ ਕਾਫੀ ਹੈ, ਇਹ ਖਾਜਾ ਗੁਲਾਮ ਫਰੀਦ ਦੀ ਜਿਹੜੀ ਫਾਰਮ ਹੈ ਸਾਰੀ ਲਿਖਣ ਦੀ, ਉਹ ਕਾਫੀ ਹੈ। ਤੇ ਇਹ ਜਿਹੜੀ ਕਾਫੀ ਹੈ, ਜਿਹੜਾ ਬੀਬਾ ਜੀ ਨੇ ਵੀ ਜ਼ਿਕਰ ਕੀਤਾ ਹੈ, ਇਹ ਕਹਿੰਦੇ ਨੇ, ਨਹੀਂ ਕਹਿੰਦੇ ਨਹੀਂ ਹੈ, ਪੁਰਾਣੇ ਖਾਨ ਨੇ ਦੱਸਿਆ ਸੀ ਕਿ ਭੁੱਟੋ ਨੂੰ ਬੁਲਾ ਕੇ ਇਹ ਕਾਫੀ ਸੁਣਦਾ ਸੀ, ਇਹ ਵਾਲੀ ਜਿਹੜੀ ਅਸੀਂ ਪੜ੍ਹਨ ਜਾ ਰਹੇ ਹਾਂ। ਮੈਂਡਾ ਇਸ਼ਕ ਵੀ ਤੂੰ, ਮੈਂਡਾ ਯਾਰ ਵੀ ਤੂੰ। ਇਹ ਹੁਣ ਦੇਖੋ, ਇਹ ਜਿਹੜੀ ਹੈ, ਇਹ ਖਾਜਾ ਗੁਲਾਮ ਫਰੀਦ ਦੀ ਜਿਹੜੀ ਜ਼ਬਾਨ ਹੈ ਉਹ ਪਿਓਰ ਮੁਲਤਾਨੀ ਹੈ, ਔਰ ਜਿਹਨੂੰ ਹੁਣ ਅੱਜ ਕੱਲ੍ਹ ਸਰਾਇਕੀ ਵੀ ਕਹਿੰਦੇ ਨੇ। ਅਤੇ ਇਸ ਵਾਸਤੇ ਇਹ ਸਾਡੇ ਈਸਟ ਪੰਜਾਬ ਔਰ ਸੈਂਟਰਲ ਪੰਜਾਬ ਤੋਂ ਜਾਂ ਵਾਰਿਸ ਸ਼ਾਹ ਤੋਂ ਕੁਛ ਮੁਖਤਲਿਫ ਹੈ। ਮੈਂਡਾ ਇਹ ਹੁਣ ਆ ਗਿਆ ਮੇਰਾ ਇਸ਼ਕ ਵੀ ਤੂੰ, ਅਤੇ ਉਹਨੂੰ ਲਹਿੰਦੀ ਦੇ ਵਿੱਚ ਮੈਂਡਾ ਕਿਹਾ ਜਾਂਦਾ ਹੈ। ਮੈਂਡਾ ਇਸ਼ਕ ਵੀ ਤੂੰ, ਮੈਂਡਾ ਯਾਰ ਵੀ ਤੂੰ, ਮੈਂਡਾ ਦੀਨ ਵੀ ਤੂੰ, ਈਮਾਨ ਵੀ ਤੂੰ। ਇਹ ਤਾਂ ਸਾਫ ਹੀ ਨੇ ਨਾ, ਮੈਂ ਕਰਾਂ ਇਹਨਾਂ ਦਾ ਵੀ ਕੁਛ ਨਹੀਂ ਡਾਕਟਰ ਸਾਹਿਬ, ਇਹ ਤਾਂ ਬਿਲਕੁਲ ਹੀ ਕਲੀਅਰ ਨੇ, ਇਹ ਤਾਂ ਸਾਫ ਸਾਫ ਨੇ ਨਾ। ਮੈਂਡਾ ਜਿਸਮ ਵੀ ਤੂੰ, ਮੈਂਡਾ ਰੂਹ ਵੀ ਤੂੰ, ਮੈਂਡਾ ਕਲਬ ਵੀ ਤੂੰ, ਕਲਬ ਦਾ ਮਤਲਬ ਵੀ ਦਿਲ ਹੁੰਦਾ ਹੈ, ਮੈਂਡਾ ਕਲਬ ਵੀ ਤੂੰ, ਜਿੰਦ ਜਾਨ ਵੀ ਤੂੰ, ਮੈਂਡਾ ਕਾਬਾ ਕਿਬਲਾ ਮਸਜਿਦ ਮਿੰਬਰ, ਕਾਬਾ ਤੇ ਜਿਹੜਾ ਮੁਸਲਮਾਨਾਂ ਦਾ ਕਾਬਾ ਹੁੰਦਾ ਤੇ ਕਿਬਲਾ ਵੀ ਉਹੀ, ਤੇ ਮਸੀਤ ਤੇ ਮਿੰਬਰ ਜਿਹੜਾ ਮਸੀਤ ਦੇ ਵਿੱਚ ਜਿਹਦੇ ਉੱਤੇ ਬਹਿ ਕੇ ਤੇ ਉਹ ਆਪਣਾ ਤਕਰੀਰ ਕਰਦੇ ਨੇ ਉਹਨੂੰ ਮਿੰਬਰ ਕਹਿੰਦੇ ਨੇ। ਮੁਸਫ ਤੇ ਕੁਰਾਨ ਵੀ ਤੂੰ, ਮੁਸਫ ਜਿਹੜਾ ਉਹ ਕੁਰਾਨ ਦੀਆਂ ਕੁਛ ਆਇਤਾਂ ਨੇ ਜਿਹਨਾਂ ਨੂੰ ਪੜ੍ਹਿਆ ਜਾਂਦਾ ਹੈ ਖਾਸ ਤੌਰ 'ਤੇ ਖਾਸ ਮਕਸਦ ਲਈ,
ਚਲੋ ਜੀ ਅੱਗੇ ਮੈਂਬਰ ਉਹੀ ਥੜਾ ਨਾ ਤੁਸੀਂ ਇੱਕ ਵਾਰ ਦੱਸਿਆ ਸੀ ਥੜਾ ਹਾਂਜੀ ਥੜਾ ਉਹ ਲੱਕੜੀ ਦਾ ਬਣਿਆ ਹੁੰਦਾ ਚੌਕਟਾ ਜਿਹਾ ਤੇ ਉਹਦੇ ਉੱਤੇ ਬਹਿ ਕੇ ਤੇ ਉਹ ਪ੍ਰੀਚਿੰਗ ਕਰਦੇ ਨੇ ਅੱਛਾ ਫਿਰ ਚੌਂਕੀ ਟਾਈਪ ਹਾਂ ਚੌਂਕੀ ਟਾਈਪ ਉਹਦੇ ਉਹਦੀ ਪੌੜੀਆਂ ਹੁੰਦੀਆਂ ਨੇ ਦੋ ਤਿੰਨ ਆਪਣਾ ਉਹ ਜਿਹੜਾ ਮੈਂਬਰ ਹੁੰਦਾ ਨਾ ਉਹਦੀਆਂ ਦੋ ਤਿੰਨ ਪੌੜੀਆਂ ਹੁੰਦੀਆਂ ਨੇ ਉਤਾਂ ਨੂੰ ਮੈਂਡੇ ਫਰਜ਼ ਫਰੀਜ਼ੇ ਹੱਜ ਜ਼ਕਾਤਾਂ ਫਰਜ਼ ਫਰੀਜ਼ੇ ਫਰਜ਼ ਉਹ ਪੰਜ ਕੰਮ ਨੇ ਇਸਲਾਮ ਦੇ ਵਿੱਚ ਜਿਹੜੇ ਹਰ ਮੁਸਲਮਾਨ ਲਈ ਕਰਨਾ ਲਾਜ਼ਮੀ ਹੈ ਉਹਨਾਂ ਵਿੱਚ ਨਮਾਜ਼ ਹੈ ਰੋਜ਼ਾ ਹੈ ਜ਼ਕਾਤ ਹੈ ਅਤੇ ਹਜ ਹੈ ਇਹ ਲਾਜ਼ਮ ਨੇ ਹਰ ਮੁਸਲਮਾਨ ਲਈ ਮੈਂਡੇ ਫਰਜ਼ ਫਰੀਜ਼ੇ ਹੱਜ ਜ਼ਕਾਤਾਂ ਹੱਜ ਵੀ ਅਤੇ ਜ਼ਕਾਤਾਂ ਵੀ ਯਾਨੀ ਜ਼ਕਾਤ ਤੁਹਾਨੂੰ ਪਤਾ ਜ਼ਕਾਤ ਕੀ ਹੁੰਦੀ ਹੈ ਜਿਹੜਾ ਦਿੰਦੇ ਨੇ ਲੋਕਾਂ ਨੂੰ ਖੈਰਾਤ ਖੈਰਾਤ ਹਾਂ ਜਿਹੜੀ ਮੁਸਲਮਾਨਾਂ 'ਤੇ ਜਿਹੜੀ ਲਾਜ਼ਮ ਹੈ ਟੈਕਸ ਦੇਣਾ ਉਹ 2.5% ਹੈ ਆਪਣੀ ਵੈਲਥ ਦਾ ਸਾਲ ਦਾ ਉਹਨੂੰ ਜ਼ਕਾਤ ਕਹਿੰਦੇ ਨੇ ਸੋਮ ਸਲਾਤਾਂ ਸੋਮ ਸਲਾਤਾਂ ਨਮਾਜ਼ ਅਜ਼ਾਨ ਵੀ ਤੂੰ ਜਿਹੜੀ ਉਹ ਬਾਂਗ ਦਿੰਦੇ ਨੇ ਲੋਕਾਂ ਨੂੰ ਸੱਦਣ ਲਈ ਮੈਂਡਾ ਫਿਕਰ ਵੀ ਮੈਂਡਾ ਜ਼ਿਕਰ ਵੀ ਤੂੰ ਮੈਂਡਾ ਫਿਕਰ ਵੀ ਤੂੰ ਯਾਨੀ ਮੇਰਾ ਜੋ ਮੈਂ ਜ਼ਿਕਰ ਕਰਨਾ ਹੈ ਜਿਹੜੀ ਜਪਣਾ ਹੈ ਉਹ ਵੀ ਤੂੰ ਹੈ ਮੈਂਡਾ ਫਿਕਰ ਵੀ ਤੂੰ ਅਤੇ ਮੇਰੀ ਕੰਟੈਂਪਲੇਸ਼ਨ ਵੀ ਤੂੰ ਹੈ ਜਾਂ ਮੇਰੀ ਅਕਲ ਵੀ ਤੂੰ ਹੈ ਮੈਂਡਾ ਜ਼ੌਕ ਵੀ ਤੂੰ ਵਜਦਾਨ ਵੀ ਤੂੰ ਜ਼ੌਕ ਦਾ ਮਤਲਬ ਹੈ ਇਸ਼ਕ ਅਤੇ ਵਜਦਾਨ ਹੈਗਾ ਆਪਣਾ ਬਜਦਾਨ ਦਾ ਅੰਗਰੇਜ਼ੀ 'ਚ ਕੀ ਹੁੰਦਾ ਹੈ ਇਹ ਬੜਾ ਮਸ਼ਹੂਰ ਹੈ ਇੰਗਲਿਸ਼ ਦੇ ਵਿੱਚ ਮਤਲਬ ਜਿਹੜੀ ਬੇਸਿਕਲੀ ਜਿਹੜਾ ਬੰਦਾ ਜਿਹੜਾ ਹੈ ਉਹ ਅਕਲ ਨਾਲ ਨਹੀਂ ਉਹ ਤੁਹਾਡੇ ਤੁਹਾਡੀ ਸਮਝ 'ਚ ਆਉਂਦਾ ਹੈ ਉਹ ਅੰਦਰੋਂ ਤੁਹਾਡਿਓਂ ਉਹ ਸਮਝ 'ਚ ਆਉਂਦਾ ਉਹਨੂੰ ਵਜਦਾਨ ਕਹਿੰਦੇ ਨੇ ਮਤਲਬ ਵੈਸੇ ਤੇ ਇਲਮ ਦਾ ਹਾਸਲ ਇਹ ਹੈ ਨਾ ਕਿ ਤੁਸੀਂ ਅਕਲ ਨਾਲ ਇੰਟਿਊਸ਼ਨ ਦੇਖੋ ਮਾੜਾ ਜਿਹਾ ਲਫ਼ਜ਼ ਯਾਦ ਨਹੀਂ ਸੀ ਆ ਰਿਹਾ ਇੰਟਿਊਸ਼ਨ ਮੈਂਡਾ ਸਾਂਵਲ ਮਿੱਠੜਾ ਸ਼ਾਮ ਸਲਾਉਣਾ ਮੇਰਾ ਤੂੰ ਸਾਂਵਲੇ ਰੰਗ ਦਾ ਤੂੰ ਮੇਰਾ ਮਿੱਠਾ ਯਾਰ ਹੈ ਸ਼ਾਮ ਸਲਾਉਣਾ ਸ਼ਾਮ ਤੇ ਉਹੀ ਜਿਹੜੀ ਹਿੰਦੂ ਮੈਥੋਲੋਜੀ 'ਚ ਹੈ ਅਤੇ ਮਨ ਮੋਹਣ ਜਾਨਾਨ ਵੀ ਤੂੰ ਅਤੇ ਮੇਰੇ ਮਨ ਨੂੰ ਮੋਹਣ ਵਾਲਾ ਅਤੇ ਜਾਨਾਨ ਦਾ ਮਤਲਬ ਹੈ ਮੇਰੀ ਜਾਨ ਮੇਰਾ ਪਿਆਰਾ ਅੱਗੇ ਜੀ ਮੈਂਡਾ ਮੁਰਸ਼ਦ ਡਾਕਟਰ ਸਾਹਿਬ ਸੋ ਇਹ ਜਿਹੜਾ ਅਖੀਰਲਾ ਸੀਗਾ ਲਾਈਨ ਇਹ ਕੀ ਇਹ ਉਹ ਹਿੰਦੂ ਮੈਥੋਲੋਜੀ ਦੇ ਉਹ ਕ੍ਰਿਸ਼ਨ ਜੀ ਦੇ ਬਾਰੇ ਕਹਿ ਰਹੇ ਮੈਂਡੇ ਫਰਜ਼ ਫਰੀਜ਼ੇ ਹੱਜ ਜ਼ਕਾਤਾਂ ਸੋਮ ਸਲਾਤ ਅਜ਼ਾਨ ਵੀ ਤੂੰ ਇਹ ਉਹੀ ਗੱਲ ਹੈ ਮੈਂਡੇ ਫਰਜ਼ ਫਰੀਜ਼ੇ ਹੱਜ ਜ਼ਕਾਤਾਂ ਮੈਂਡਾ ਨਹੀਂ ਤੁਸੀਂ ਅੱਗੇ ਕੱਢੋ ਨਾ ਜੀ ਫਿਰ ਤੁਸੀਂ ਪਿੱਛੇ ਲੈ ਗਏ ਮੈਂਡਾ ਮੁਰਸ਼ਦ ਹਾਦੀ ਪੀਰ ਤਰੀਕਤ ਸ਼ੇਖ ਹਕਾਇਕ ਦਾਨ ਵੀ ਤੂੰ ਯਾਨੀ ਤੂੰ ਮੇਰਾ ਮੁਰਸ਼ਿਦ ਵੀ ਹੈ ਮੇਰਾ ਪੀਰ ਵੀ ਹੈ ਹਾਦੀ ਮੈਨੂੰ ਹਦਾਇਤ ਦੇਣ ਵਾਲਾ ਵੀ ਹੈ ਪੀਰ ਤਰੀਕਤ ਯਾਨੀ ਤਰੀਕਤ ਜਿਹੜਾ ਸ਼ਰੀਅਤ ਦੇ ਉਲਟ ਜਿਹੜੀ ਹੁੰਦੀ ਹੈ ਉਹ ਤਰੀਕਤ ਹੁੰਦੀ ਹੈ ਯਾਨੀ ਸੂਫੀਜ਼ਮ ਉਹਦੇ ਵਿੱਚ ਮੇਰਾ ਪੀਰ ਵੀ ਤੂੰ ਹੈ ਅਤੇ ਸ਼ੇਖ ਹਕਾਇਕ ਦਾਨ ਵੀ ਤੂੰ ਅਤੇ ਤੂੰ ਉਹ ਵੀ ਮੇਰਾ ਆਲਮ ਹੈ ਜਿਹੜਾ ਕਿ ਹਕੀਕਤ ਨੂੰ ਜਾਣਨ ਵਾਲਾ ਹੈ ਮੈਂਡੀ ਆਸ ਉਮੀਦ ਅਤੇ ਖੱਟਿਆ ਵੱਟਿਆ ਮੇਰੀ ਜਿਹੜੀ ਤਮਾਮ ਹੋਪਸ ਔਰ ਹੈਗੀਆਂ ਨੇ ਅਤੇ ਮੇਰੀ ਜੋ ਕੁਛ ਮੈਂ ਕਮਾਈ ਕੀਤੀ ਖੱਟਿਆ ਵੱਟਿਆ ਕਮਾਈ ਤਕੀਆ ਮਾਣ ਤਰਾਣ ਵੀ ਤੂੰ ਤੂੰ ਮੇਰਾ ਯਾਨੀ ਤੂੰ ਮੇਰੀ ਬੈਕ ਵੀ ਹੈ ਤਕੀਆ ਤਾਂ ਉਹੀ ਹੁੰਦਾ ਨਾ ਜੇ ਇੱਥੇ ਬੰਦਾ ਲੇਟਦਾ ਹੈ ਅਤੇ ਇੱਥੇ ਮਤਲਬ ਹੈ ਕਿ ਤੂੰ ਮੇਰੀ ਬੈਕ ਨੂੰ ਸੰਭਾਲਣਾ ਹੈ
ਤੇ ਮਾਣ, ਮਾਣ ਦਾ ਮਤਲਬ ਹੈ ਜਿਹੜਾ ਮਾਣ ਹੁੰਦਾ ਪੰਜਾਬੀ ਚ, ਸਪੋਰਟ ਹੋਇਆ ਤਕੀਆ, ਫਿਰ ਕਿ ਤੂੰ ਮੇਰੀ ਸਪੋਰਟ ਵੀ ਤੂੰ ਹੀ ਆ, ਤਕੀਆ ਦਾ ਮਤਲਬ ਇਹ ਹੋਇਆ ਨਾ ਸਪੋਰਟ, ਸਪੋਰਟ ਹਾਂਜੀ, ਮੇਰੀ ਸਪੋਰਟ ਵੀ ਤੂੰ ਹੈ, ਮੇਰਾ ਮਾਣ ਵੀ ਤੂੰ ਹੈ, ਤੇ ਤਰਾਣ ਦਾ ਮਤਲਬ ਤਾਕਤ, ਤੇ ਤੂੰ ਤਾਕ, ਮੇਰੀ ਤਾਕਤ ਵੀ ਤੂੰ ਹੈ, ਮੈਂਡਾ ਧਰਮ ਵੀ ਤੂੰ, ਤੂੰ ਮੈਂਡਾ ਭਰਮ ਵੀ ਤੂੰ, ਤੂੰ ਮੇਰਾ ਮਜ਼ਹਬ ਵੀ ਹੈ ਤੇ ਤੂੰ ਮੇਰਾ ਭਰਮ ਵੀ ਹੈ, ਯਾਨੀ ਜਿਹੜੀ ਮੇਰੇ ਅੰਦਰ ਸ਼ਕਤੀ ਹੈ ਉਹ ਵੀ ਤੂੰ ਹੈ, ਮੈਂਡੀ ਸ਼ਰਮ ਵੀ ਤੂੰ, ਮੈਂਡੀ ਸ਼ਾਨ ਵੀ ਤੂੰ, ਤੇ ਤੂੰ ਮੇਰੀ ਸ਼ਰਮ ਵੀ ਹੈ ਤੇ ਤੂੰ ਮੇਰੀ ਸ਼ਾਨ ਵੀ ਹੈ। ਅੱਗੇ ਜੀ, ਮੈਂਡਾ ਦੁੱਖ ਸੁੱਖ ਰੋਣਾ ਖਿਲਣਾ ਵੀ ਤੂੰ, ਮੈਂਡਾ ਦੁੱਖ ਸੁੱਖ ਰੋਣਾ ਖਿਲਣਾ ਵੀ ਤੂੰ, ਮੇਰਾ ਦੁੱਖ ਤੇ ਸੁੱਖ, ਰੋਣਾ ਤੇ ਖਿਲਣਾ ਦਾ ਮਤਲਬ ਹੱਸਣਾ, ਤੇ ਤੂੰ ਮੇਰਾ ਦੁੱਖ ਸੁੱਖ ਵੀ ਹੈ, ਤੂੰ ਮੇਰਾ ਹੱਸਣ ਰੋਵਣ ਵੀ ਹੈ, ਮੈਂਡਾ ਦਰਦ ਵੀ ਤੂੰ, ਦਰਮਾਨ ਵੀ ਤੂੰ, ਮੇਰੀ ਮੇਰਾ ਦਰਦ ਯਾਨੀ ਪੇਨ ਵੀ ਤੂੰ ਹੈ, ਤੇ ਦਰਮਾਨ ਦਾ ਮਤਲਬ ਹੁੰਦਾ ਇਲਾਜ, ਦਰਦ ਦਾ ਇਲਾਜ, ਤੇ ਤੂੰ ਮੇਰੀ ਦਰਦ ਦਾ ਇਲਾਜ ਵੀ ਤੂੰ ਹੀ ਹੈ, ਮੈਂਡਾ ਖੁਸ਼ੀਆਂ ਦਾ ਅਸਬਾਬ ਵੀ ਤੂੰ, ਤੂੰ ਮੇਰੀ ਖੁਸ਼ੀਆਂ ਦਾ ਅਸਬਾਬ ਦਾ ਮਤਲਬ ਹੈ ਅਸਬਾਬ, ਮੈਂ ਤਾਂ ਚਾਹੁੰਦਾ ਕਿ ਤੁਸੀਂ ਅਸਬਾਬ ਦਾ ਮਤਲਬ, ਸਬੱਬ ਜਿਹੜਾ ਹੁੰਦਾ ਹੈ ਨਾ, ਲਫ਼ਜ਼ ਹੈਗਾ ਇਹਦਾ ਓਰੀਜਨਲ ਸਬੱਬ, ਸਬੱਬ, ਸਬੱਬ ਦਾ ਜਿਹੜਾ ਉਹ ਟੈਕਨੀਕਲ ਮੀਨਿੰਗਸ ਨੇ ਉਹ ਹੈਗੇ ਨੇ ਕਾਜ਼ ਦੇ, ਸਬੱਬ, ਤੇ ਆਮ ਤੌਰ 'ਤੇ ਇਹ ਜਿਹੜੀ ਤੁਸੀਂ ਕਹਿ ਰਹੇ ਹੋ ਉਹ ਗੱਲ ਠੀਕ ਹੈ ਕਿ ਜਿਹੜਾ ਸਾਜ਼ੋ ਸਮਾਨ ਹੈ, ਸਾਜ਼ੋ ਸਮਾਨ, ਮੈਂਡੇ ਸੁਗਲਾਂ ਦਾ ਸਮਾਨ ਵੀ ਤੂੰ, ਸੁਗਲਾਂ ਉਹੀ ਜਿਹੜੀਆਂ ਪੀੜ ਹੈ, ਦਰਦਾਂ ਨੇ, ਉਹਨਾਂ ਦਾ ਵੀ ਤੂੰ ਸਮਾਨ ਹੈ, ਮੈਂਡਾ ਹੁਸਨ ਤੇ ਭਾਗ ਸੁਹਾਗ ਵੀ ਤੂੰ, ਤੂੰ ਮੇਰੇ ਮੇਰਾ, ਤੂੰ ਮੇਰੇ ਲਈ ਹੁਸਨ ਵੀ ਹੈ ਤੇ ਭਾਗ ਮੇਰੇ ਮੇਰਾ ਮੇਰਾ ਜਿਹੜੀ ਕਿਸਮਤ ਵੀ ਹੈ ਤੇ ਮੇਰਾ ਸੁਹਾਗ ਵੀ ਹੈ, ਮੈਂਡਾ ਬਖਤ ਤੇ ਨਾਮੋ ਨਿਸ਼ਾਨ ਵੀ ਤੂੰ, ਬਖਤ ਦਾ ਮਤਲਬ ਵੀ ਕਿਸਮਤ ਹੁੰਦਾ ਹੈ, ਤੇ ਮੇਰਾ ਨਾਮ ਨਿਸ਼ਾਨ ਜਿਹੜਾ ਜਿਹੜਾ ਹੈ ਉਹ ਵੀ ਤੂੰ ਹੈ, ਉਹ ਬਾਬਾ ਨਾਨਕ ਨੇ ਵੀ ਨਿਸ਼ਾਨ ਦਾ ਲਫ਼ਜ਼ ਵਰਤਿਆ ਹੈ ਨਾ, ਗਾਵੇ ਕੋ ਹੋਵੇ ਨਿਸ਼ਾਨ, ਗਾਵੇ ਕੋ ਗੁਣਵੜੀ ਆਈਆਂ ਚਾਰ, ਹਾਂਜੀ ਉਹ ਉਹ ਉਹੀ ਨਿਸ਼ਾਨ ਹੈ। ਅੱਗੇ ਚਲੋ ਜੀ, ਮੈਂਡਾ ਦੇਖਣ ਭਾਲਣ ਜਾਚਣ ਜੂਚਣ ਸਮਝਣ ਜਾਣ ਸੁਜਾਣ ਵੀ ਤੂੰ, ਮੇਰਾ ਵੇਖਣਾ, ਭਾਲਣ ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ, ਕਿਸੇ ਚੀਜ਼ ਨੂੰ ਵੇ ਕਰਨਾ, ਲੱਭਣਾ ਵੀ ਹੁੰਦਾ, ਲੱਭਣਾ ਵੀ ਹੁੰਦਾ, ਲੱਭਣਾ ਵੀ ਹੁੰਦਾ, ਜਾਚਣ ਜਾਣਨਾ, ਜਾਚਣ ਜੂਚਣ ਜਾਣਕਾਰੀ, ਸਮਝਣ ਸਮਝਣਾ, ਜਾਣ ਸੁਜਾਣ ਵੀ ਤੂੰ, ਮਤਲਬ ਜਿਹੜੀ ਆਈਡੈਂਟੀ ਹੈ ਉਹ ਵੀ ਜਾਣ ਸੁਜਾਣ, ਮੇਰੀ ਤੇਰੀ ਤੇਰੀ ਜਿਹੜੀ ਤੇਰੀ ਜਿਹੀ ਨੋਇੰਗ ਹੈ ਬੀਇੰਗ ਦੀ ਉਹ ਵੀ ਤੂੰ ਹੈ, ਮੈਂਡੇ ਮੈਂਡੇ ਥਲ ਥਿੜਦੇ ਰਾਹ ਖਿੜਦੇ ਸਾਹ ਤੇ ਮੂੰਝ ਮੁਝਾਰੀ ਹੰਝੂਆਂ ਦੇ ਤੂਫਾਨ ਵੀ ਤੂੰ, ਤੂੰ ਮੇਰੇ ਜਿਹੜੇ ਸਾਹਾਂ ਦੇ ਵਿੱਚ ਜਿਹੜੀ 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 ਕੀ ਕਹਿਣਾ ਚਾਹੀਦਾ, ਠੰਡੇ ਪੈ ਜਾਂਦੇ ਨੇ ਮੇਰੇ ਸਾਹ, ਤੇ ਮੂੰਝ ਮੁਝਾਰੀ, ਮੂੰਝ ਮੁਝਾਰੀ ਦਾ ਮਤਲਬ ਹੁੰਦਾ ਹੈ ਕਿ ਕੋਈ ਬੰਦਾ ਜਦੋਂ ਬਹੁਤ ਉਦਾਸ ਹੁੰਦਾ ਹੈ ਉਹਦਾ ਮੂੰਹ ਜਿਹੜਾ ਹੈ ਉਹ ਜਿਹੜਾ ਹੈ ਉਹ ਸੁੱਕ ਜਾਂਦਾ ਹੈ ਜਾਂ ਉਹ ਪੀੜਾ ਪੈ ਜਾਂਦਾ ਹੈ, ਉਹਨੂੰ ਮੂੰਹ ਮੁਝਾਰੀ ਕਹਿੰਦੇ ਨੇ, ਹੰਝੂਆਂ ਦੇ ਤੂਫਾਨ ਵੀ ਤੂੰ, ਤੇ ਮੇਰੇ ਅਥਰੂਆਂ ਦਾ ਤੂਫਾਨ ਵੀ ਤੂੰ ਹੀ ਹੈ, ਮੈਂਡੇ ਮੈਂਡੇ ਤਲਕ ਤਲੋਵੇ ਸੇਧਾਂ ਮਾਂਗਾਂ ਨਾਜ਼ ਨਹੋਰੇ ਤਾਨ ਵੀ ਤੂੰ, ਮੈਂਡੇ ਤਿਲਕ ਤਿਲਕ ਜਿਹੜਾ ਲਾਉਂਦੇ ਨੇ ਮੱਥੇ 'ਤੇ, ਤੇ ਸਿੰਧਾਂ ਸਿੰਧਾਂ ਜਿਹੜੀ ਆ ਵਿੱਚੋਂ ਵਾਲ
ਦੇ ਚੀਰ ਕੱਢਦੇ ਨੇ ਵਾਲਾਂ ਦੇ ਵਿੱਚ, ਤੇ ਨਾਜ਼ ਨਹੋਰੇ ਤਾਨ ਵੀ ਤੂੰ, ਮਹਿੰਦੀ ਮਹਿੰਦੀ ਕੱਜਲ ਮੁਸਾਗ ਵੀ ਤੂੰ, ਤੂੰ ਮੇਰੀ ਮਹਿੰਦੀ ਵੀ ਹੈ ਕੱਜਲ ਵੀ ਹੈ। ਮੁਸਾਗ ਜਿਹੜਾ ਉਹ ਜਿਹੜਾ ਦੰਦਾਂ 'ਤੇ ਮਾਰਿਆ ਜਾਂਦਾ ਉਹ ਹੁੰਦਾ, ਮਿੰਡੀ ਸੁਰਖੀ ਬੀੜਾ ਪਾਣ ਵੀ ਤੂੰ, ਮੇਰੀ ਬੁੱਲਾਂ ਦੇ ਨਾਲ ਵਾਲੀ ਸੁਰਖ ਵੀ ਤੂੰ ਹੈ ਅਤੇ ਬੀੜਾ ਪਾਣ ਵੀ ਤੂੰ। ਅੱਗੇ ਚਲੋ ਜੀ, ਮਿੰਡੀ ਵਹਿਸ਼ਤ ਜੋਸ਼ੇ ਜਨੂੰ ਵੀ ਤੂੰ, ਵਹਿਸ਼ਤ ਦਾ ਮਤਲਬ ਹੁੰਦਾ ਵਾਇਲਡਨੈਸ, ਮੇਰੀ ਵਾਇਲਡਨੈਸ ਜਿਹੜੀ ਹੈ ਉਹ ਵੀ ਤੂੰ ਹੈ, ਅਤੇ ਜੋਸ਼, ਜੋਸ਼ ਦਾ ਮਤਲਬ ਹੁੰਦਾ ਹੈ ਜੋਸ਼ ਤਾਂ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ ਹੈ, ਜਨੂਨ, ਜਨੂਨ ਦਾ ਮਤਲਬ ਹੈ ਝੱਲੇ ਹੋ ਜਾਣਾ, ਜਿੱਥੋਂ ਮਜਨੂੰ ਬਣਿਆ। ਮੈਂਡਾ ਗਿਰੀਆ ਆਹੋ ਫਗਾਂ ਵੀ ਤੂੰ, ਗਿਰੀਆ ਦਾ ਮਤਲਬ ਹੁੰਦਾ ਰੋਣਾ, ਅਤੇ ਆਹੋ ਫਗਾਂ ਹੁੰਦੀਆਂ ਆਹਾਂ ਭਰਨੀਆਂ। ਮੈਂਡਾ ਸ਼ੇਰ ਅਰੂਜ਼ ਕਵਾਲ ਵੀ ਤੂੰ, ਮੈਂਡਾ ਸ਼ੇਰ, ਅਰੂਜ਼ ਜਿਹੜਾ ਹੈ ਇਹ ਟੈਕਨੀਕਲ ਟਰਮਾਂ ਇਸ ਬੰਦ ਇਸ ਲਾਈਨ ਵਿੱਚ ਆਈਆਂ ਨੇ। ਅਰੂਜ਼ ਹੁੰਦਾ ਸ਼ਾਇਰੀ ਦਾ, ਸ਼ਾਇਰੀ ਦੀ ਗ੍ਰੈਮਰ, ਸਮਝੋ ਗੱਲ, ਇਹ ਲਿਖ ਲਓ ਤੁਸੀਂ ਅਰੂਜ਼ ਦਾ ਲਫ਼ਜ਼। ਅਰੂਜ਼ ਜਿਹੜਾ ਹੈ ਉਹ ਸ਼ਾਇਰੀ ਦੀ ਮੁਕੰਮਲ ਸਟਰਕਚਰ ਜਿਹੜਾ ਹੈ ਉਹਦਾ ਨੌਲੇਜ ਹੁੰਦਾ ਹੈ। ਮੈਂਡਾ ਬਹਿਕ, ਡਾਕਟਰ ਜਿਹਨੂੰ ਪਿੰਗਲ ਕਹਿੰਦੇ ਨੇ, ਪਿੰਗਲ, ਹਾਂ ਜਿਹਨੂੰ ਪਿੰਗਲ ਕਹਿੰਦੇ ਹੋ ਤੁਸੀਂ। ਮੈਂਡਾ ਬਹਿਰ, ਬਹਿਰ ਜਿਹੜੀ ਹਰ ਜਿਹੜੀ ਸ਼ਾਇਰੀ ਦੀ ਕਾਫੀ ਹੋਵੇ ਜਾਂ ਲਾਈਨ ਹੋਵੇ ਉਹਦੀ ਇੱਕ ਬਹਿਰ ਹੁੰਦੀ ਹੈ। ਬਹਿਰ ਹੁਣ ਦਾ ਮਤਲਬ ਹੁੰਦਾ ਹੈ ਕਿ ਉਹ ਸਰਟਨ ਮਾਤਰਿਆਂ ਨਾਲ ਬਣੀ ਹੁੰਦੀ ਹੈ, ਅਤੇ ਉਹ ਉਹ ਜਿਹੜੇ ਮਾਤਰੇ ਇੱਕ ਲਾਈਨ 'ਚ ਆ ਜਾਂਦੇ ਨੇ, ਬਾਕੀ ਦੂਜੇ ਜਿਹੜੇ ਲਾਈਨਾਂ ਵਿੱਚ ਆਉਣਗੇ ਉਹਨਾਂ ਦੇ ਮਾਤਰੇ ਉਂਝ ਹੋਣੇ ਚਾਹੀਦੇ ਨੇ। ਇਹਨੂੰ ਕਹਿੰਦੇ ਨੇ ਬਹਿਰ, ਛੋਟੀ ਬਹਿਰ ਵੀ ਹੁੰਦੀ ਹੈ, ਵੱਡੀ ਬਹਿਰ ਵੀ ਹੁੰਦੀ ਹੈ। ਜਿਵੇਂ ਤੁਸੀਂ ਗਾਲਬ ਦੀਆਂ ਕਈ ਗਜ਼ਲਾਂ 'ਚ ਤੁਸੀਂ ਵੱਡੀ ਵੱਡੀ ਵੀ ਦੇਖਦੇ ਹੋ, ਛੋਟੀ ਵੀ ਵੇਖਦੇ ਹੋ। ਮੈਂਡਾ ਬਹਿਰ ਵੀ ਤੂੰ, ਔਜ਼ਾਨ, ਔਜ਼ਾਨ ਉਹ ਹੀ ਹੈ ਵਜ਼ਨ, ਵਜ਼ਨ ਤੋਂ ਬਣਿਆ। ਬਹਿਰ ਜਿਹੜੀ ਹੈ, ਬਹਿਰ ਜਿਹਨੂੰ ਮੀਟਰ ਕਹਿੰਦੇ ਆ, ਹਾਂਜੀ ਮੀਟਰ, ਤੇ ਔਜ਼ਾਨ ਜਿਹੜਾ ਹੈ ਉਹ ਉਹ ਹੀ ਹੈ ਮਾਤਰਿਆਂ ਦਾ ਵਜ਼ਨ ਜਿਹੜਾ ਹੈ। ਮੈਂਡਾ ਅਵਲ ਆਖਰ ਅੰਦਰ ਬਾਹਰ, ਜ਼ਾਹਰ ਤੇ ਪਿਨਹਾਨ ਵੀ ਤੂੰ, ਪਿਨਹਾਨ ਦਾ ਮਤਲਬ ਖੁਫੀਆ, ਮੇਰਾ ਜ਼ਾਹਰਾ ਵੀ ਤੂੰ ਹੈ ਅਤੇ ਮੇਰਾ ਜੋ ਕੁਛ ਖੁਫੀਆ ਹੈ ਉਹ ਵੀ ਤੂੰ ਹੀ ਹੈ। ਅੱਗੇ ਚਲੋ ਜੀ, ਮੈਂਡਾ ਫਰਦ, ਮੈਂਡਾ ਫਰਦਾ ਤੇ ਦੇ ਰੂਜ਼ ਵੀ ਤੂੰ, ਅਲਯੋਮ ਵੀ ਤੂੰ, ਅਲਾਨ ਵੀ ਤੂੰ, ਯਾਨੀ ਮੈਂਡਾ ਫਰਦਾ ਦਾ ਮਤਲਬ ਹੈ ਕੱਲ, ਮੈਂਡਾ ਫਰਦਾ ਕੱਲ, ਦੇ ਰੂਜ਼ ਯਾਨੀ ਉਸ ਤੋਂ ਬਾਅਦ ਦਾ ਦਿਨ ਜਿਹੜਾ ਹੈ, ਅਲਯੋਮ ਯਾਨੀ ਵਕਤ, ਤੇ ਅਲਾਨ, ਅਲਾਨ ਵੀ ਤੂੰ, ਯਾਨੀ ਮਤਲਬ ਐਲਾਨ ਦਾ ਮਤਲਬ ਹੁੰਦਾ ਹੈ ਆਵਾਜ਼ ਨਾਲ ਗਾ ਕੇ ਕੱਢਣਾ। ਮੈਂਡਾ ਬਾਦਲ ਬਿਰਖਾ, ਯਾਨੀ ਮੈਂ ਬੱਦਲ, ਮੇਰੇ ਬੱਦਲ ਅਤੇ ਬਾਰਿਸ਼, ਬਿਰਖਾ ਦਾ ਮਤਲਬ ਬਾਰਿਸ਼ ਹੈ। ਖਿਮੜੀਆਂ ਗਾਜਾਂ, ਖਿਮੜੀਆਂ ਦਾ ਮਤਲਬ ਹੈਗਾ ਜਿਹੜੀ ਬਿਜਲੀ ਚਮਕਦੀ ਹੈ ਉਹਨੂੰ ਖਿਮਣਾ ਕਹਿੰਦੇ ਨੇ, ਇਹ ਖਵਾਜਾ ਫਰੀਦ ਨੇ ਬਹੁਤ ਥਾਂ ਵਰਤਿਆ ਖਿਮੜੀਆਂ ਦਾ ਲਫ਼ਜ਼। ਖਿਮੜੀਆਂ ਗਾਜਾਂ ਯਾਨੀ ਬਿਜਲੀ ਜਿਵੇਂ ਚਮਕਦੀ ਹੈ ਅਤੇ ਗੱਜਦੀ ਹੈ ਉਹ ਵੀ ਤੂੰ ਹੈ, ਬਾਰਿਸ਼ ਅਤੇ ਬਾਰਾਨ ਵੀ ਤੂੰ, ਇਹ ਇੱਕ ਹੀ ਲਫ਼ਜ਼ ਹੈ, ਬਾਰਾਨ ਵੀ ਬਾਰਿਸ਼ ਹੁੰਦੀ ਹੈ ਅਤੇ ਬਾਰਿਸ਼। ਮੈਂਡਾ ਮੁਲਕ ਮਲੀਰ ਅਤੇ ਮਾਰੂ ਥਲੜਾ, ਯਾਨੀ ਜਿਹੜਾ ਸਿੰਧ ਦਾ ਇਲਾਕਾ ਮਲੀਰ ਦਾ ਹੈ, ਪੰਜਾਬ ਔਰ ਉਹ ਆਪਣਾ ਸਿੰਧ ਦਰਮਿਆਨ, ਮਾਰੂ ਥਲੜਾ ਜੋ ਥਲ ਥਲ ਹੁੰਦਾ ਡੈਜ਼ਰਟ, ਅਤੇ ਮਾਰੂ ਥਲੜਾ ਜਿਹੜਾ ਜਿਹੜਾ ਆਪਣਾ ਕਿਲਰ ਡੈਜ਼ਰਟ ਹੈ। ਰੋਹੀ ਚੋਲਸਤਾਨ ਵੀ ਤੂੰ, ਅੱਛਾ ਜਿਹੜੀ ਰੋਹੀ ਹੈ ਇਹ ਜਿਹੜਾ ਵੈਸਟਰਨ ਪੰਜਾਬ ਦਾ ਐਕਸਟ੍ਰੀਮ ਹਿੱਸਾ ਹੈ ਅੱਗੇ ਵੈਸਟ ਦਾ, ਜਿਹੜਾ ਕਿ ਸਿੰਧ ਨਾਲ ਜਾ ਕੇ ਲੱਗਦਾ ਹੈ,
ਤੇ ਉਹਦੇ ਵਿੱਚ ਇਹ ਸੈਮੀ ਡੈਜ਼ਰਟ ਇਲਾਕਾ ਹੈਗਾ ਹੈ ਜਿਹਨੂੰ ਰੋਹੀ ਕਹਿੰਦਾ ਕਿਹਾ ਜਾਂਦਾ ਹੈ। ਇਹ ਇਹ ਮਤਲਬ ਖਾਸ ਇਲਾਕਾ ਜਿਹਨੂੰ ਰੋਹੀ ਕਿਹਾ ਜਾਂਦਾ। ਚੋਲਿਸਤਾਨ, ਚੋਲਿਸਤਾਨ ਉਸ ਇਲਾਕੇ ਦੇ ਨਾਲ ਉਹ ਇਲਾਕਾ ਹੈ ਜਿੱਥੇ ਕਿ ਹਰਿਆਲੀ ਹੁੰਦੀ ਹੈ, ਦਰਖਤ ਅਤੇ ਹੋਰ ਬੂਟੇ ਹੁੰਦੇ ਨੇ, ਕਿਉਂਕਿ ਜਿਹੜਾ ਥਲ ਹੈ, ਥਲ ਜਿਹੜਾ ਜਿਹੜੀ ਡੈਜ਼ਰਟ ਹੈ ਉਹਦੇ ਵਿੱਚ ਤਾਂ ਕੁਛ ਨਹੀਂ ਨਾ ਹੁੰਦਾ। ਜਿਹੜੀ ਆਪਣਾ ਸੱਸੀ ਹੈ, ਸੱਸੀ ਜਿਹੜੀ ਹੈ ਉਹ ਥਲ 'ਚ ਮਰੀ ਸੀ। ਉਹ ਜਦੋਂ ਪੁੰਨੂ ਨੂੰ ਲੱਭਣ ਚੱਲੀ ਸੀ ਤਾਂ ਉਹ ਥਲ ਵਿੱਚ, ਥਲ ਦੀ ਰੇਤ ਵਿੱਚ ਮਰ ਗਈ ਸੀਗੀ। ਜੇ ਯਾਰ ਫਰੀਦ ਕਬੂਲ ਕਰੇ ਸਰਕਾਰ ਵੀ ਤੂੰ, ਸ਼ੈਤਾਨ ਵੀ ਤੂੰ, ਸੁਲਤਾਨ ਵੀ ਤੂੰ। ਜੇ ਤੂੰ ਕਬੂਲ ਕਰੇ ਤੇ ਮੇਰੇ ਲਈ ਹਕੂਮਤ ਵੀ ਤੂੰ ਹੈ ਤੇ ਬਾਦਸ਼ਾਹ ਵੀ ਤੂੰ ਹੈ। ਨਾ ਤਾਂ ਕਹਿਤਰ ਕਮਤਰ ਅਹਿਕਰ ਅਦਨਾ ਲਾਸ਼ ਹੈ ਲਾਜ ਮਕਾਨ ਵੀ ਤੂੰ। ਨਾ ਤਾਂ ਕਹਿਤਰ ਦਾ ਹੁੰਦਾ ਛੋਟਾ, ਕਮਤਰ ਵੀ ਛੋਟਾ, ਅਹਿਕਰ ਅਦਨਾ ਯਾਨੀ ਇਹ ਸਾਰੇ ਛੋਟੇ ਨੇ। ਲਾਸ਼ ਹੈ ਲਾ ਮਕਾਨ ਵੀ ਤੂੰ, ਲਾਸ਼ ਹੈ ਨਥਿੰਗਨੈਸ ਤੇ ਲਾ ਮਕਾਨ ਆਊਟ ਆਫ ਟਾਈਮ, ਟਾਈਮਲੈਸਨੈਸ, ਇਹ ਸਾਰਾ ਤੂੰ ਹੀ ਹੈ। ਠੀਕ ਹੈ ਜੀ, ਇਹ ਇਹ ਕਾਫੀ ਮੁੱਕ ਗਈ। ਅੱਛਾ ਮੈਂ ਤੁਹਾਨੂੰ ਚਾਹੁੰਦਾ ਕਿ ਤੁਸੀਂ, ਹਾਂ ਦੱਸੋ। ਇੱਕ ਮੈਂ ਇਹੀ ਪੁੱਛਣਾ ਸੀ, ਜੋ ਇਹ ਸਾਰੀਆਂ ਚੀਜ਼ਾਂ ਬਹੁਤ ਹੀ ਡਿਟੇਲ ਦੇ ਵਿੱਚ ਉਹਨਾਂ ਨੇ ਦੱਸਿਆ, ਇਹ ਰੱਬ ਬਾਰੇ ਕਹਿ ਰਹੇ ਨੇ ਕਿ ਇਸ਼ਕ ਬਾਰੇ ਕਹਿ ਰਹੇ ਨੇ, ਮਤਲਬ ਕਿਹਦੇ ਬਾਰੇ ਕਹਿ ਰਹੇ ਨੇ ਸਾਰਾ ਕੁਝ? ਤੂੰ ਹੈ ਕੌਣ? ਹਾਂ ਇਹ ਤੇ ਮਸਲਾ ਇਹ ਨਾ ਕਿ ਤੂੰ ਹੈ ਕੌਣ, ਤੂੰ ਜਿਹੜਾ ਇਹ ਤੇ ਡਿਪੈਂਡ ਕਰਦਾ ਨਾ ਉਹਨਾਂ ਦੀ ਫਿਲਾਸਫੀ ਤੇ, ਤੂੰ ਕੌਣ ਹੈ, ਤੂੰ ਜਿਹੜਾ ਰੱਬ ਵੀ ਹੋ ਸਕਦਾ, ਤੂੰ ਜਿਹੜਾ ਯੂਨੀਵਰਸਲ ਪ੍ਰਿੰਸੀਪਲ ਵੀ ਹੋ ਸਕਦਾ ਜੇ ਸੂਫੀਜ਼ਮ ਵਾਲੇ ਤੂੰ ਵੱਲ ਜਾਈਏ ਤੇ। ਲੇਕਿਨ ਮੈਂ ਇੱਥੇ ਕਿ ਤੁਹਾਨੂੰ ਜਿਹੜੀ ਪਿਛਲੇ ਮੀਆਂ ਮੁਹੰਮਦ ਬਖਸ਼ ਸਾਹਿਬ ਦੇ ਬਾਰੇ ਜਦੋਂ ਗੱਲ ਕਰ ਰਹੇ ਸਾਂ ਤਾਂ ਮੈਂ ਤੁਹਾਨੂੰ ਇਹ ਦੱਸਿਆ ਸੀ ਕਿ ਇਸ ਪੀਰੀਅਡ ਦੇ ਜਿਹੜੇ ਸ਼ਾਇਰ ਨੇ ਉਹਨਾਂ ਦਾ ਜਿਹੜਾ, ਉਹਨਾਂ ਨੇ ਕੋਈ ਨਵਾਂ ਫਿਲੋਸੋਫੀਕਲ ਕੰਟੈਂਟ ਪੰਜਾਬੀ ਸ਼ਾਇਰੀ ਦੇ ਵਿੱਚ ਨਹੀਂ ਇੰਟਰੋਡਿਊਸ ਕੀਤਾ ਜਿਵੇਂ ਕਿ ਬੁੱਲੇ ਸ਼ਾਹ, ਵਾਰਿਸ ਸ਼ਾਹ, ਸ਼ਾਹ ਹੁਸੈਨ ਨੇ ਕੀਤਾ ਸੀ। ਉਹਨਾਂ ਦੇ ਹੀ ਜਿਹੜੇ ਕਾਨਸੈਪਟ ਸਨ ਯਾਨੀ 18ਵੀਂ ਸਦੀ ਦੇ ਸ਼ਾਇਰਾਂ ਦੇ, ਇਹ ਜਿਹੜੇ 19ਵੀਂ ਸਦੀ ਦੇ ਅਖੀਰਲੇ ਸ਼ਾਇਰ ਸਨ, ਇਹਨਾਂ ਨੇ ਉਹਨਾਂ ਦੇ ਹੀ ਜਿਹੜੇ ਕਾਨਸੈਪਟ ਸਨ, ਫਿਲੋਸੋਫੀਕਲ ਕਾਨਸੈਪਟ ਸਨ, ਉਹਨਾਂ ਨੂੰ ਹੀ ਲੈ ਕੇ ਉੱਤੇ ਸ਼ਾਇਰੀ ਕੀਤੀ, ਇੱਕ ਗੱਲ। ਦੂਜੀ ਗੱਲ ਇਹ ਕਿ ਜਿਹੜੇ ਕਲਾਸੀਕਲ 18ਵੀਂ 16ਵੀਂ ਤੋਂ ਬਲਕਿ 15ਵੀਂ ਤੋਂ 18 ਬਾਬਾ ਨਾਨਕ ਸਮੇਤ ਜਿਹੜੇ ਸ਼ਾਇਰ ਸਨ ਉਹ ਆਪਣੀ ਗੱਲ ਜਿਹੜੀ ਆ ਉਹਨੂੰ ਮੁਕਤਸਰ ਕਰਦੇ ਸਨ, ਉਹ ਐਵੇਂ ਵਧਾਉਂਦੇ ਨਹੀਂ ਸੀ ਜਾਂਦੇ। ਜਿਸ ਮਿਸਾਲ ਦੇ ਤੌਰ 'ਤੇ ਸ਼ਾਹ ਬਾਬਾ ਗੁਰੂ ਨਾਨਕ ਜੀ ਦੀਆਂ ਜੇ ਪੌੜੀਆਂ ਦੇਖੋ ਤਾਂ ਉਹ ਵੀ ਆਮ ਤੌਰ 'ਤੇ ਐਵਰੇਜ 4-5 ਲਾਈਨਾਂ ਹੁੰਦੀਆਂ ਨੇ। ਅਗਰ ਤੁਸੀਂ ਸ਼ਾਹ ਹੁਸੈਨ ਦੀਆਂ ਕਾਫੀਆਂ ਦੇਖੋ ਤਾਂ ਮੇਰਾ ਖਿਆਲ ਉਹ ਵੀ ਹਰ ਕਾਫੀ ਐਵਰੇਜ 5 ਲਾਈਨਾਂ ਜਾਂ 5 ਮਿਸਰਿਆਂ ਦੀ ਹੁੰਦੀ ਹੈ। ਵਾਰਿਸ ਸ਼ਾਹ ਤਾਂ ਖੈਰ ਬਹੁਤ ਹੀ ਬੁੱਲੇ ਸ਼ਾਹ ਅਤੇ ਵਾਰਿਸ ਸ਼ਾਹ ਤਾਂ ਖੈਰ ਬਹੁਤ ਹੀ ਬ੍ਰੈਵਿਟੀ ਕਰਦੇ ਨੇ, ਕੁਛ ਕਦੀ ਕਦੀ ਜ਼ਰੂਰਤ ਤੋਂ ਜ਼ਿਆਦਾ ਵੀ ਕਰਦੇ ਨੇ। ਲੇਕਿਨ ਇਹ ਜਿਹੜੇ ਬਾਅਦ ਦੇ ਸ਼ਾਇਰ ਨੇ, ਇਹ ਜੇ ਬਹੁਤ ਹੀ ਭੈੜਾ ਲਫ਼ਜ਼ ਬੋਲਣਾ ਹੋਵੇ ਤਾਂ ਉਹ ਇਹ ਕਿਹਾ ਜਾ ਸਕਦਾ ਕਿ ਇਹ ਰਗੜਾ ਮਾਰੀ ਜਾਂਦੇ ਨੇ। ਅਤੇ ਲੇਕਿਨ ਇਹ ਹੈ ਕਿ ਇਹ ਖਵਾਜਾ ਫਰੀਦ ਦੀ ਜਿਹੜੀ ਸ਼ਾਇਰੀ ਸੀ, ਖਵਾਜਾ ਫਰੀਦ ਜਿਹੜੀ ਸ਼ਾਇਰੀ ਲਿਖਦੇ ਸਨ ਇਹ ਗਾਉਣ ਲਈ ਲਿਖਦੇ ਸਨ, ਕਿਉਂਕਿ ਉਹਨਾਂ ਨੇ ਆਪਣੀ ਦਰਗਾਹ 'ਤੇ ਫੁੱਲ ਟਾਈਮ ਪੁਕਾਰ ਰੱਖੇ ਸਨ। ਕਵਾਲ ਜਿਹੜਾ ਉਹ ਲਿਖਦੇ ਸਨ ਅਤੇ ਕਵਾਲ ਨਾਲੋ ਨਾਲ ਕੰਪੋਜ਼ ਕਰਦੇ ਸਨ। ਸੋ ਲਿਹਾਜ਼ਾ ਉਹਨਾਂ ਲਈ ਜਿਹੜੀ ਲਿਰਿਸਿਜ਼ਮ ਹੈ ਸ਼ਾਇਰੀ, ਲਿਰਿਕਲ ਹੋਣਾ ਸ਼ਾਇਰੀ ਦਾ, ਉਹ ਬਹੁਤ ਇੰਪੋਰਟੈਂਟ ਸੀ। ਸੋ ਲਿਹਾਜ਼ਾ ਇਹਨਾਂ, ਕਿਉਂਕਿ ਬਹੁਤ ਲਿਰਿਕਲ ਨੇ,
ਇਸ ਲਈ ਇਹਨਾਂ ਨੂੰ ਗਾਇਆ ਵੀ ਬਹੁਤ ਗਿਆ। ਸੋ ਮਤਲਬ ਉਹਨਾਂ ਦੀਆਂ ਖੂਬੀਆਂ ਖਾਮੀਆਂ ਜਿਹੜੀਆਂ ਨੇ ਉਹ ਦੋਵੇਂ ਨਖੇੜ ਕੇ ਵੇਖਣੀ ਚਾਹੀਦੀਆਂ ਨੇ। ਮੈਂ ਅਜੇ ਤੱਕ ਜਿਹੜਾ ਹੈ ਨਾ ਪੰਜਾਬੀ ਅਦਬੀ ਸੰਗਤ ਖਾਸ ਤੌਰ 'ਤੇ ਕਿਸੇ ਹੱਦ ਤੱਕ ਨਿਊ ਵਾਇਸਿਸ ਦੇ ਵਿੱਚ ਅਜੇ ਮੈਨੂੰ ਇਹ ਤੁਹਾਡਾ ਸਾਰਿਆਂ ਦਾ ਅੰਦਾਜ਼ ਜਿਹੜਾ ਨਾ ਉਹ ਹਜ਼ਮ ਨਹੀਂ ਹੋਇਆ ਕਿ ਤੁਸੀਂ ਬਜਾਏ ਉਹਦੇ ਕਾਨਸੈਪਟਸ ਨੂੰ ਫੜ ਕੇ ਅਤੇ ਉਹਨਾਂ ਦਾ ਅਨੈਲਿਸਿਸ ਕਰੋ, ਤਨਕੀਦ ਕਰੋ। ਉਹ ਮੈਨੂੰ ਲੱਗਦਾ ਕਿ ਜੋ ਵੀ ਚੀਜ਼ ਪੜ੍ਹੀ ਜਾਂਦੀ ਹੈ ਉਹਦੀਆਂ ਤਾਰੀਫਾਂ ਹੀ ਹੁੰਦੀਆਂ, ਇਹ ਤਨਕੀਦ ਨਹੀਂ ਹੈਗੀ, ਇਹ ਮਕਸਦ ਨਹੀਂ ਹੁੰਦਾ ਪੇਸ਼ ਕਰਨ ਦਾ ਕਿਸੇ ਵੀ ਅਦਬੀ ਪੀਸ ਨੂੰ ਪੇਸ਼ ਕਰਨ ਲਈ। ਜਦੋਂ ਇਹੋ ਜਿਹੀ ਗਰੁੱਪ 'ਚ ਕੀਤਾ ਜਾਂਦਾ ਤਾਂ ਉਹਦਾ ਮਤਲਬ ਹੁੰਦਾ ਕਿ ਉਹਦਾ ਨਖੇੜਾ ਕਰੋ, ਮਤਲਬ ਕੁਝ ਲਾਜ਼ਮੀ ਨਹੀਂ ਬੁਰਾ ਹੀ ਉਹਨੂੰ ਕਹੋ, ਲੇਕਿਨ ਇਹ ਕਿ ਜਿਹੜੀ ਉਹਦੇ ਅੰਦਰ ਤੁਰ ਅੰਦਰ ਦੇ ਵਿੱਚ ਹੈ ਉਹਦੇ ਉੱਤੇ ਗੱਲ ਕਰੋ। ਅਤੇ ਉਹ ਮੈਨੂੰ ਇਹ ਲੱਗਦਾ ਕਿ ਸਾਰੇ ਰਲ ਕੇ ਬਾਜਮਾਤ ਤਾਰੀਫਾਂ ਸ਼ੁਰੂ ਕਰ ਦਿੰਦੇ ਨੇ ਅਤੇ ਉਹ ਤਾਰੀਫਾਂ 'ਤੇ ਗੱਲ ਮੁੱਕ ਜਾਂਦੀ ਹੈ। ਇਹ ਹਾਂਜੀ, ਨਹੀਂ ਮੈਂ ਗੱਲ ਸਹੀ ਕਹਿ ਰਹੀ, ਨਹੀਂ ਸਹੀ ਕਹਿੰਦੇ ਡਾਕਟਰ ਸਾਹਿਬ। ਉਹ ਸੱਚ ਜਦ ਚੀਜ਼ ਕੋਈ ਸ਼ੁਰੂ ਕਰੋ ਨਾ ਤੇ ਉਹਨੂੰ ਅਫੈਂਡ ਨਹੀਂ ਕਰਦੇ, ਲੋਕੀ ਸਾਰੇ ਕਹਿੰਦੇ ਚੱਲ ਸ਼ੁਰੂ ਤੇ ਹੋਵੇ ਨਾ ਥੋੜਾ ਜਿਹਾ ਜ਼ੋਰ ਤੇ ਪਕੜੇ। ਆਈ ਗੈਸ ਦੈਟਸ ਵਾਟ ਐਵਰੀਬਾਡੀ ਇਜ਼ ਅਫਰੇਡ। ਨਹੀਂ ਯਾ, ਪੋਲੀਟੀਕਲੀ ਕਰੈਕਟਨੈਸ, ਪੋਲੀਟੀਕਲ ਕਰੈਕਟਨੈਸ ਜਿਹੜੀ ਹੈ, ਮੇਰਾ ਖਿਆਲ ਹੈ ਯਾ ਤੇ ਲੋਕਾਂ ਨੂੰ ਕ੍ਰਿਟਿਸਿਜ਼ਮ ਦਾ ਆਰਟ ਨਹੀਂ ਪਤਾ। ਨਹੀਂ ਇਹ ਤਾਂ ਹੈ ਹੀ, ਕਿਸ ਤਰ੍ਹਾਂ ਕਰੀਦੀ, ਹਾਊ ਟੂ ਕ੍ਰਿਟੀਕ ਸਮਥਿੰਗ, ਤਾਂ ਵੱਡਾ ਆਰਟ ਹੈ ਨਾ, ਉਹ ਤੇ ਇੱਕ ਹੋਲ ਸਾਇੰਸ ਹੈ ਪੂਰੀ। ਤੇ ਇਹ ਕੋਈ ਵਾਵਾ ਕਰਨਾ ਕੋਈ ਆਰਟ ਨਹੀਂ ਹੈਗਾ ਮੇਰੇ ਖਿਆਲ। ਜੇ ਕਿਸੇ ਚੀਜ਼ ਨੂੰ ਕ੍ਰਿਟੀਕ ਕਰਨ ਦੇ ਲਈ ਉਹਦੇ ਪਿੱਛੇ ਨੌਲੇਜ ਵੀ ਕਾਫੀ ਚਾਹੀਦਾ ਨਾ, ਕਿ ਬਿਫੋਰ ਯੂ ਕੈਨ ਐਕਚੁਅਲੀ ਫੇਅਰਲੀ ਕ੍ਰਿਟੀਕ ਸਮਥਿੰਗ। ਦੇਖੋ ਆਪਣਾ ਅਮਰਜੀਤ ਜੀ, ਜੇ ਤੁਸੀਂ ਕ੍ਰਿਟੀਕਲ ਅੰਦਾਜ਼ ਨਾਲ ਚੀਜ਼ ਨੂੰ ਵੇਖੋਗੇ ਨਾ ਤੇ ਤੁਸੀਂ ਉਹਦੀ ਕ੍ਰਿਟਿਸਮ ਕਰ ਸਕਦੇ ਹੋ। ਮਿਸਾਲ ਦੇ ਤੌਰ ਦੇ ਉੱਤੇ ਚਲੋ, ਅਸੀਂ ਮੈਂ ਇਹਦਾ ਤੁਹਾਨੂੰ ਮਿਸਾਲ ਦੱਸ ਦਿੰਦਾ। ਮਿਸਾਲ ਦੇ ਤੌਰ ਦੇ ਉੱਤੇ ਪਿਛਲੇ ਤੋਂ ਪਿਛਲੀ ਵਾਰੀ ਇੱਕ ਕਹਾਣੀ ਪੜ੍ਹੀ ਗਈ ਸੀ, ਸੰਗਤ 'ਚ ਪੜ੍ਹੀ ਗਈ ਸੀ ਜਾਂ ਪਿੱਛੇ ਪੜ੍ਹੀ ਗਈ ਸੀ, ਦੋਵਾਂ 'ਚੋਂ ਇੱਕ 'ਚ ਪੜ੍ਹੀ ਗਈ ਸੀ, ਜਿਹਦਾ ਅਨੁਮਾਨ ਇਹ ਹੈਗਾ ਸੀ ਕਿ ਸ਼ਾਦੀ ਹੁੰਦੀ ਹੈ ਬੰਦੇ ਦੀ ਅਤੇ ਉਹ ਬੀਵੀ ਨਾਲ ਪਹਿਲੇ ਸ਼ੁਰੂ 'ਚ ਤਾਂ ਬੜਾ ਰਸ ਕੇ ਰਹਿੰਦਾ ਅਤੇ ਫਿਰ ਉਹ ਥੋੜ੍ਹਾ ਲਾਪਰਵਾਹ ਹੋ ਜਾਂਦਾ ਅਤੇ ਉਹ ਆਪਣੇ ਖਾਵਣ ਦੇ ਭਾਣਜੇ ਦੇ ਨਾਲ ਉਹ ਆਪਣੀ ਯਾਰੀ ਲਾ ਲੈਂਦੀ ਆ। ਇਹੋ ਸੀ ਨਾ, ਯਾਦ ਹੈ ਤੁਹਾਨੂੰ? ਹਾਂਜੀ, ਕਿ ਉਹ ਆਉਂਦਾ ਬੰਦਾ ਦੈਟ, ਹਾਂ ਜਿਹੜੀ ਉਹਨਾਂ ਲੇਡੀ ਨੇ ਆਪਣੇ, ਉਹ ਕੀ ਨਾਂ ਸੀ ਉਹਨਾਂ ਦਾ ਜਿਹੜਾ ਉਹਨਾਂ ਨੇ ਪੜ੍ਹੀ ਸੀਗੀ ਜਿਹੜੀ, ਹਾਂਜੀ ਸਮਝ ਆ ਗਏ, ਮੈਂ ਆ ਗਏ, ਹਾਂਜੀ ਇਹੀ ਸੀ, ਹਾਂ ਇਹੀ ਸੀ, ਹਾਂਜੀ ਇਹੀ ਗੱਲ ਸੀ। ਅੱਛਾ ਹੁਣ ਇਹ ਦੱਸੋ ਕਿ ਇਹ ਕਾਹਦੀ ਕਹਾਣੀ, ਇਹ ਰੋਜ਼ ਬਰੋਜ਼ ਦਾ ਵਾਕਿਆ, ਇਹ ਰੋਜ਼ ਬਰੋਜ਼ ਦਾ ਵਾਕਿਆ ਸੁਸਾਇਟੀ ਦੇ ਵਿੱਚ ਹਜ਼ਾਰਾਂ ਲੱਖਾਂ ਸਾਲਾਂ ਤੋਂ ਇਹ ਹੋ ਰਿਹਾ। ਇਹਦੇ ਵਿੱਚ ਨਵੀਂ ਗੱਲ ਕੀ ਹੈ, ਕਹਾਣੀ ਕੀ ਇਹਦੇ ਵਿੱਚ ਹੈ? ਹਰ ਸ਼ਾਦੀ ਜਿਹੜੀ ਹੈ ਉਹ ਬਹੀ ਹੋ ਜਾਂਦੀ ਹੈ, ਬਾਸੀ ਹੋ ਜਾਂਦੀ ਹੈ। ਤੇ ਮੈਂ ਮਤਲਬ ਮੈਂ ਇਸ ਜਿਹੜਾ ਤਾਰੀਫਾਂ ਕਰਨ ਵਾਲਾ ਜਿਹੜਾ ਹੈ ਨਾ ਪੈਟਰਨ, ਮੈਂ ਉਹ ਤੋਂ ਬਹੁਤ ਜ਼ਿਆਦਾ ਖੁਸ਼ ਨਹੀਂ ਹੈਗਾ ਵੈਸੇ। ਚਲੋ ਖੈਰ ਠੀਕ, ਤੁਹਾਡੀ ਮਰਜ਼ੀ, ਜਿਵੇਂ ਮਰਜ਼ੀ ਕਰੋ। ਉਹ ਤੇ ਜਿਹੜਾ ਦੋਵੇਂ ਜਿਹੜੇ ਫੋਰਮਸ ਨੇ ਉਹ ਤੇ ਤੁਹਾਡੇ ਫੋਰਮ ਨੇ, ਉਹ ਮੈਂ ਕਲਾਸ ਥੋੜ੍ਹੀ ਪੜ੍ਹਾ ਰਿਹਾ ਉੱਥੇ। ਅੱਜ ਡਾਕਟਰ ਸਾਹਿਬ ਅਸੀਂ ਕ੍ਰਿਟੀਕਲ ਰਾਈਟਿੰਗ ਦੇ ਵਿੱਚ ਇਹੀ ਚੀਜ਼ ਕਰ ਰਹੇ ਸੀ ਕਿ ਸਟੋਰੀ ਭਾਵੇਂ ਜਿੱਦਾਂ ਦੀ ਮਰਜ਼ੀ ਹੋਵੇ, ਕਾਮਨ ਹੋਵੇ, ਪਰ ਉਹਦੇ 'ਚ ਤੁਹਾਡਾ ਡਰਾਮਾ ਹੋਵੇ, ਥੋੜ੍ਹਾ ਜਿਹਾ ਅਨਐਕਸਪੈਕਟਡ ਚੀਜ਼ਾਂ ਹੋਣ, ਇਹੋ ਜਿਹੀ ਚੀਜ਼ ਜ਼ਰੂਰ ਹੋਣੀ ਚਾਹੀਦੀ ਹੈ। ਮਤਲਬ ਇਹ ਹੈ ਕਿ ਤੁਸੀਂ, ਖੈਰ ਮੈਂ ਇਹਦੇ 'ਤੇ ਕਦੀ ਇੱਕ ਲੈਕਚਰ ਤੁਹਾਨੂੰ ਦਿਆਂਗਾ ਕਿ ਕੀ ਦੇਖਣਾ ਹੁੰਦਾ ਹੈ ਕਿਸੇ ਵੀ ਕ੍ਰੀਏਟਿਵ ਰਾਈਟਰ। ਬਿਲਕੁਲ, ਪੜ੍ਹਨਾ ਕਿਦਾਂ ਕਹਾਣੀ,
ਬਿਲਕੁਲ ਹਾਊ ਟੂ ਅਪਰੋਚ ਅ ਸਟੋਰੀ ਨਾ ਉਹ ਉਹ ਸਭ ਤੋਂ ਵੱਡੀ ਗੱਲ ਤੇ ਇੱਥੇ ਮੁੱਕਦੀ ਹੈ ਨਾ ਡਾਕਟਰ ਸਾਹਿਬ ਉਹਨੇ ਪਤਾ ਬਿਲਕੁਲ ਬਿਲਕੁਲ ਸਾਨੂੰ ਉਸਤਾਦ ਦੱਸਦੇ ਸਨ ਕਿ ਜਿਹੜੀ ਡੇਲੀ ਅਖਬਾਰ ਛਪਦੇ ਨੇ ਨਾ ਉਹਨਾਂ ਵਿੱਚ ਜਿਹੜੀਆਂ ਅਸਲੀ ਸਟੋਰੀਜ਼ ਹੁੰਦੀਆਂ ਨੇ ਉਹ 6ਵੇਂ ਜਾਂ 7ਵੇਂ ਸਫ਼ੇ ਤੋਂ ਹੁੰਦੀਆਂ ਨੇ ਉਹ ਹੈਡਲਾਈਨ ਨਹੀਂ ਹੁੰਦੀਆਂ ਅੱਗੇ ਚਲੋ ਜੀ ਚਲੋ ਖੈਰ ਚਲੋ ਇੱਕ ਮਿੰਟ ਇਹ ਜਿਹੜੇ ਅਮਰ ਨੇ ਗੱਲ ਕੀਤੀ ਕਿ ਇਹ ਤਾਂ ਸਾਰੇ ਗੱਲ ਕਰ ਰਹੇ ਨੇ ਸਾਰਾ ਜੀ ਨੇ ਵੀ ਕੀਤੀ ਕਿ ਤੂੰ ਜਿਹੜਾ ਕਹਿ ਕੇ ਤੂੰ ਕੌਣ ਹੈ ਅੱਛਾ ਫਿਰ ਮੈਂ ਕਹਿਣ ਲੱਗੀ ਸੀ ਕਿ ਰੱਬ ਤੁਸੀਂ ਫਿਰ ਮੈਨੂੰ ਕਹਿੰਦੇ ਤੂੰ ਉੱਥੇ ਫਸੀ ਪਈ ਆ ਪਰ ਮੈਂ ਇਹ ਕਹਿੰਦੀ ਹਾਂ ਕਿ ਵੀ ਜ਼ਰੂਰੀ ਨਹੀਂ ਕਿ ਵੀ ਇੱਕ ਜਿਹੜਾ ਵੀ ਕੋਈ ਪੋਇਟ ਹੋਵੇ ਹਰ ਵਕਤ ਉਸੇ ਉਹਦੇ ਲਈ ਉਹ ਤੂੰ ਉਸ ਵਕਤ ਉਹੀ ਹੋਵੇ ਜਿੱਦਾਂ ਤੁਸੀਂ ਕਹਿ ਰਹੇ ਸੀ ਕਿ ਉਹ ਜਿੱਦਾਂ ਉਹਦਾ ਉਹ ਜਿਹੜਾ ਵਾਕਿਆ ਹੈਗਾ ਕਿ ਜਿੱਦਾਂ ਉਹਨੂੰ ਉਹ ਲੇਡੀ ਪਸੰਦ ਆਈ ਜਾਂ ਜੋ ਵੀ ਹੈ ਉਸ ਵਕਤ ਜਦ ਉਹ ਸਜਦੇ ਚ ਡਿੱਗਾ ਸੀ ਉਸ ਵਕਤ ਤੂੰ ਉਹਦੇ ਲਈ ਫਿਰ ਉਹੀ ਸੀ ਨਾ ਹੋ ਸਕਦਾ ਕਿ ਜਦ ਉਹ ਆਪਣਾ ਨਮਾਜ਼ ਪੜ੍ਹ ਕੇ ਆਇਆ ਹੋਵੇ ਤਾਂ ਤੂੰ ਉਹਦੇ ਲਈ ਰੱਬ ਹੋਵੇ ਅਸੀਂ ਹਰ ਇੱਕ ਗੱਲ ਨੂੰ ਜਦਾਂ ਜਦ ਵੈਨ ਯੂ ਸੈਡ ਦੈਟ ਟੂ ਮੀ ਮੈਂ ਉਹਦੇ ਬਾਅਦ ਸੋਚਣਾ ਸ਼ੁਰੂ ਕੀਤਾ ਕਿ ਵੀ ਜ਼ਰੂਰੀ ਨਹੀਂ ਕਿ ਵੀ ਜਸਟ ਬਿਕੋਜ਼ ਕਿ ਤੁਸੀਂ ਇੱਕ ਇੱਕ ਲੇਖਕ ਨੂੰ ਉਹਨੂੰ ਕੋਈ ਇੱਕ ਦੇ ਦਿੱਤਾ ਹੈਗਾ ਆ ਟਾਈਟਲ ਕਿ ਵੀ ਨਹੀਂ ਇਹ ਇਹੀ ਗੱਲ ਕਰ ਰਿਹਾ ਜ਼ਰੂਰੀ ਨਹੀਂ ਹਮੇਸ਼ਾ ਹੀ ਉਹਦੇ ਬਾਰੇ ਗੱਲ ਕਰ ਰਿਹਾ ਅਗਰ ਤੂੰ ਇਹੋ ਹੀ ਗੱਲ ਕਰ ਰਿਹਾ ਤੇ ਭਾਵੇਂ ਬਾਬਾ ਗੁਰੂ ਨਾਨਕ ਜੀ ਹੋਣ ਤੇ ਭਾਵੇਂ ਉਹ ਬੁੱਲੇ ਸ਼ਾਹ ਹੋਣ ਤੇ ਭਾਵੇਂ ਉਹ ਕੋਈ ਹੋਰ ਹੋਵੇ ਅਗਰ ਉਵੇਂ ਤੁਸੀਂ ਕਰਨਾ ਚਾਹੋ ਤੇ ਤੁਸੀਂ ਤੇ ਦੋ ਲਾਈਨਾਂ ਚ ਕਹਾਣੀ ਮੁਕਾ ਦਿਓ ਮਤਲਬ ਇਹ ਹੈ ਕਿ ਜੇ ਇੱਕ ਫਾਰਮੂਲਾ ਹੀ ਹੈ ਤੇ ਉਹ ਫਾਰਮੂਲਾ ਤੇ ਦੋ ਲਾਈਨਾਂ ਚ ਵੀ ਲਿਖਿਆ ਜਾ ਸਕਦਾ ਹੈ ਬਿਲਕੁਲ ਵੀ ਕਾਂਟ ਜੱਜ ਵੀ ਹੈਵ ਟੂ ਜੱਜ ਈਚ ਤੁਸੀਂ ਸਹੀ ਕਹਿ ਰਹੇ ਹੋ ਤੁਸੀਂ ਸਹੀ ਕਹਿ ਰਹੇ ਹੋ ਕਿ ਉਹਨੂੰ ਡਾਇਨਾਮਿਕ ਦੇਖਣਾ ਚਾਹੀਦਾ ਹੈ ਉਹਨੂੰ ਸਟੈਟਿਕ ਨਹੀਂ ਵੇਖਣਾ ਚਾਹੀਦਾ ਮਤਲਬ ਸਮੇਂ ਸਮੇਂ ਤੇ ਟਾਈਮ ਟਾਈਮ ਤੇ ਅਲੱਗ ਅਲੱਗ ਚੀਜ਼ਾਂ ਨੂੰ ਤੁਸੀਂ ਐਡਰੈਸ ਕਰ ਰਹੇ ਹੋ ਆਹੋ ਦੇਖੋ ਨਾ ਦੂਜੀ ਜਿਹੜੀ ਸ਼ਾਇਰੀ ਦੇ ਵਿੱਚ ਇੱਕ ਤੇ ਕਾਨਸੈਪਟ ਹੈ ਫਿਰ ਇੱਕ ਸ਼ਾਇਰੀ ਦੀ ਆਪਣੀ ਬਣਤਰ ਹੈ ਫਿਰ ਉਹਦੀ ਜ਼ਬਾਨ ਦੇ ਨਾਜ਼ੁਕ ਪੱਖ ਨੇ ਉਹਨਾਂ ਸਾਰਿਆਂ ਨੂੰ ਤੁਸੀਂ ਯਕ ਵਕਤ ਜੇ ਇੰਜੋਏ ਨਹੀਂ ਕਰਦੇ ਹੋ ਤੇ ਫਿਰ ਤੁਸੀਂ ਉਸ ਬੰਦੇ ਨੂੰ ਪੜ੍ਹ ਨਹੀਂ ਰਹੇ ਧਾਰਮਿਕ ਵੱਲ ਖਿਆਲ ਹੈਗਾ ਤੇ ਮੈਨੂੰ ਤੂੰ ਇਹ ਰੱਬ ਨਜ਼ਰ ਆਣਾ ਦੈਟ ਇਜ਼ ਦ ਬਿਊਟੀ ਆਫ ਦ ਪੋਇਟ ਕਿ ਜੋ ਤੁਸੀਂ ਉਸ ਚੀਜ਼ ਚ ਲੱਭ ਰਹੇ ਹੋ ਤੁਹਾਨੂੰ ਲੱਭੇ ਠੀਕ ਹੈ ਜੇ ਅੱਜ ਮੈਨੂੰ ਚਲੋ ਅੱਜ ਬੜਾ ਵਧੀਆ ਮੌਸਮ ਹੈ ਫਸਟ ਕਲਾਸ ਬਾਹਰ ਹੈਗਾ ਤੇ ਰੋਮਾਂਟਿਕ ਮੂਡ ਹੈ ਕਿ ਤੁਹਾਨੂੰ ਤੂੰ ਆਪਣਾ ਯੂ ਨੋ ਯੋਰ ਬਿਲਾਵਡ ਨਜ਼ਰ ਆਉਂਦਾ ਤੇ ਜੇ ਤੁਹਾਡਾ ਅੱਜ ਮੂਡ ਹੈਗਾ ਕਿ ਗੁਰੂ ਮਹਾਰਾਜ ਦੇ ਅੱਜ ਸਜਦੇ ਚ ਪੈਣਾ ਹੈ ਤੇ ਤੁਹਾਨੂੰ ਰੱਬ ਨਜ਼ਰ ਆਉਂਦਾ ਇਹੀ ਤਾਂ ਫਿਰ ਬਿਊਟੀ ਹੁੰਦੀ ਪੋਇਟਰੀ ਦੀ ਚਲੋ ਜੀ ਅੱਗੇ ਚੱਲੀਏ ਵਿੱਚ ਰੋਹੀ ਦੇ ਰਹਿੰਦੀਆਂ ਨਾਜ਼ੁਕ ਨਾਜ਼ੋ ਜਟੀਆਂ ਅੱਛਾ ਰੂਹੀ ਤੇ ਉਹੀ ਇਲਾਕਾ ਹੈ ਜਿਹੜਾ ਮੈਂ ਤੁਹਾਨੂੰ ਪਹਿਲੀ ਵਾਲੀ ਕਾਫੀ ਚ ਦੱਸਿਆ ਸੀ ਔਰ ਖਾਜਾ ਗੁਲਾਮ ਫਰੀਦ ਦੀਆਂ ਕਾਫੀਆਂ ਦੇ ਵਿੱਚ ਰੂਹੀ ਜਿਹੜੀ ਹੈ ਉਹ ਬਹੁਤ ਬਹੁਤ ਵਾਰੀ ਆਏਗੀ ਔਰ ਇੱਕ ਜਿਹੜੀ ਖਾਜਾ ਗੁਲਾਮ ਫਰੀਦ ਦੀ ਵਾਧਾ ਹੈਗਾ ਪੰਜਾਬੀ ਸ਼ਾਇਰਾਂ ਦੇ ਵਿੱਚੋਂ ਕਿ ਖਾਜਾ ਗੁਲਾਮ ਫਰੀਦ ਨੇ ਬਹੁਤ ਖੂਬਸੂਰਤੀ ਦੇ ਨਾਲ ਲੈਂਡਸਕੇਪ ਨੂੰ ਜਿਹੜਾ ਪੇਂਟ ਕੀਤਾ ਹੈ ਔਰ ਇਨਵਾਇਰਮੈਂਟ ਨੂੰ ਕੀਤਾ ਹੈ ਜਿਹੜਾ ਪਹਿਲੇ ਸ਼ਾਇਰਾਂ ਦੇ ਵਿੱਚ ਉਹ ਖਾਸ ਤੌਰ 'ਤੇ ਉਹਦੇ ਨਹੀਂ ਸੀ ਕੀਤਾ ਗਿਆ ਲੇਕਿਨ ਲੇਕਿਨ ਖਾਜਾ ਗੁਲਾਮ ਫਰੀਦ ਨੇ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਜਿਹੜਾ ਜਿਹੜੀ ਕੁਦਰਤ ਹੈ ਜਿਹੜੀ ਫਿਤਰਤ ਹੈ ਜਿਹੜੀ ਇਲਾਕਾ ਹੈ ਉਹਦੇ 'ਚ ਜੋ ਹੋ ਰਿਹਾ ਹੈ ਜੋ ਬੂਟੇ ਉੱਗੇ ਨੇ ਜੋ ਡੰਗਰ ਚੱਲ ਰਹੇ ਨੇ ਜੋ ਜੋ ਔਰਤਾਂ ਮਰਦ ਫਿਰ ਰਹੇ ਨੇ ਉਹਨਾਂ ਸਭ ਦੇ ਬਾਰੇ 'ਚ ਬੜਾ ਖੂਬਸੂਰਤੀ ਦੇ ਨਾਲ ਲਿਖਿਆ ਹੈ ਵਿੱਚ ਰੋਹੀ ਦੇ ਰਹਿੰਦੀਆਂ ਯਾਨੀ ਰੋਹੀ ਦੇ ਵਿੱਚ ਇੱਥੇ ਇੱਕ ਜ਼ਰਾ ਦੱਸਣਾ ਕਿ ਰੋਹੀ ਜਿਹੜੀ ਆ ਉਹ ਛੋਟੇ ਛੋਟੇ ਪੈਚਿਸ ਆਫ ਡੈਜ਼ਰਟ ਹੈਗੇ ਰਾਦਰ ਦੈਨ ਕਿ ਵਾਸਟ ਡੈਜ਼ਰਟ ਨੂੰ ਛੱਡ ਕੇ ਇਹ ਕੀ ਰੋਹੀ
ਇਹ ਸਾਰਾ ਇਲਾਕਾ ਸੈਮੀ ਸੈਮੀ ਡੈਜ਼ਰਟ ਹੈ ਨਾ? ਸੈਮੀ ਡੈਜ਼ਰਟ, ਹਾਂ, ਮਤਲਬ ਕਿਤੇ ਕਿਤੇ ਝਾੜੀਆਂ ਹੁੰਦੀਆਂ ਨੇ ਤੇ ਜਿੱਥੇ ਕਰੀਆਂ ਦੇ ਹੁੰਦੇ ਨੇ ਤੇ ਉਹਨਾਂ ਨੂੰ ਡੇਲੇ ਪੈਂਦੇ ਨੇ ਤੇ ਆਮ ਐਗਰੀਕਲਚਰ ਨਹੀਂ ਹੈਗਾ। ਔਰ ਜਿਹੜਾ ਖਾਜਾ ਗੁਲਾਮ ਫਰੀਦ ਹੈ ਉਹਦੇ ਵਿੱਚ ਤੁਸੀਂ ਇੱਕ, ਮੈਂ ਪਹਿਲੇ ਵੀ ਲੋਕਾਂ ਨੂੰ ਕਹਿ ਚੁੱਕਿਆ, ਨੋਟ ਨਹੀਂ ਕਰਦੇ ਲੋਕੀ ਕਿ ਖਾਜਾ ਫਰੀਦ ਦੇ ਵਿੱਚ ਐਗਰੀਕਲਚਰ ਦਾ ਕੋਈ ਮੈਟਾਫਰ ਨਹੀਂ ਹੈਗਾ, ਕੋਈ ਸਿਮਲੀ ਐਗਰੀਕਲਚਰ ਸੁਸਾਇਟੀ ਦੀ ਨਹੀਂ ਹੈਗੀ। ਸਾਰੀ ਜਿਹੜੀ ਹੈਗੀ ਹੈ ਉਹ ਪਸ਼ੂ ਪਾਲ ਡੈਜ਼ਰਟ ਦੀ ਜਿਹੜੀ ਹੈ ਉਹ ਲੋਕੈਲ ਹੈਗੀ ਹੈ, ਇਹ ਵੀ ਯਾਦ ਰੱਖੋ ਤੁਸੀਂ। ਤੇ ਵਿੱਚ ਰੋਹੀ ਦੇ ਰਹਿੰਦੀਆਂ ਨਾਜ਼ੁਕ ਨਾਜ਼ੋ ਜੱਟੀਆਂ, ਬੜੀਆਂ ਹੀ ਨਾਜ਼ੁਕ ਨਾਜ਼ੁਕ ਯਾਨੀ ਡੈਲੀਕੇਟ ਤੇ ਨਖਰੇ ਵਾਲੀਆਂ ਜੱਟੀਆਂ ਰਹਿੰਦੀਆਂ ਨੇ ਰੋਹੀ ਦੇ ਵਿੱਚ। ਖਾਜਾ ਸਾਹਿਬ ਬੜੇ ਆਸ਼ਿਕ ਸਨ ਆਪਣੀ ਰੋਹੀ ਦੀਆਂ ਜੱਟੀਆਂ ਦੇ। ਰਾਤੀ ਕਰਨ ਸ਼ਿਕਾਰ ਦਲੀ ਦੇ ਦਿਹਾਂ ਬਲੋੜਨ ਮੱਟੀਆਂ, ਰਾਤ ਨੂੰ ਉਹ ਜਿਹੜੀਆਂ ਜੱਟੀਆਂ ਨੇ ਉਹ ਰਾਤ ਨੂੰ ਦਿਲਾਂ ਦੇ ਸ਼ਿਕਾਰ ਕਰਦੀਆਂ ਨੇ ਤੇ ਦਿਹਾਂ ਬਲੋੜਨ ਮੱਟੀਆਂ ਤੇ ਦਿਨ ਨੂੰ ਉਹ ਮੱਟੀਆਂ ਤੇ ਦਿਨ ਨੂੰ ਉਹ ਘੜੇ ਘੜੇ ਉਹਨਾਂ ਨੇ ਚੁੱਕੇ ਹੁੰਦੇ ਨੇ, ਮੱਟੀਆਂ ਦਾ ਮਤਲਬ ਘੜੇ। ਗੁਜੜੇ ਤੀਰ ਚਲਾਉਣ ਕਾਰੀ ਸਹਿ ਸਹਿ ਦਿਲੜੀਆਂ ਫੱਟੀਆਂ, ਉਹ ਬੜੇ ਹੀ ਸੀਕਰਟ ਤਰੀਕੇ ਨਾਲ ਤੀਰ ਚਲਾਉਂਦੀਆਂ ਨੇ ਤੇ ਉਹਦੇ ਨਾਲ ਕਿ ਬਹੁਤ ਸਾਰੇ ਦਿਲ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਨੇ, ਫੱਟੜੀਆਂ ਫੱਟੀਆਂ ਜ਼ਖਮੀ ਹੋ ਜਾਂਦੇ ਨੇ। ਕਰ ਕਰ ਦਰਦ ਮੰਦਾਂ ਨੂੰ ਜ਼ਖਮੀ ਹੈ ਹੈ ਬਦਨ ਪੱਟੀਆਂ, ਤੇ ਜਿਹੜੇ ਆਸ਼ਿਕ ਮਿਜ਼ਾਜ ਹੁੰਦੇ ਨੇ ਦਰਦਮੰਦ ਹੁੰਦੇ ਨੇ ਉਹਨਾਂ ਨੂੰ ਜ਼ਖਮੀ ਕਰਕੇ ਤੇ ਫਿਰ ਆਪ ਹੀ ਉਹਨਾਂ ਤੇ ਪੱਟੀਆਂ ਬੰਨਦੀਆਂ ਨੇ। ਚਲੋ ਜੀ ਅੱਗੇ। ਛੇੜਨ ਭੇਡਾਂ ਬੱਕਰੀਆਂ ਗਾਈ ਲੇਲੇ ਗਾਬੇ ਕੱਟੀਆਂ, ਤੇ ਇਹ ਕਰਦੀਆਂ ਕੀ ਨੇ ਸਾਰਾ ਦਿਨ ਕਿ ਭੇਡਾਂ ਦੇ ਪਿੱਛੇ ਬੱਕਰੀਆਂ ਚਾਰਦੀਆਂ ਨੇ, ਗਾਵਾਂ ਗਾਵਾਂ ਸੋਰੀ ਤੇ ਭੇਡ ਦੇ ਜਿਹੜੇ ਬੱਚੇ ਨੇ ਲੇਲੇ, ਤੇ ਜਿਹੜੀਆਂ ਗਾਵਾਂ ਦੇ ਬੱਚੇ ਨੇ ਗਾਭੇ, ਤੇ ਕੱਟੀਆਂ ਜਿਹੜੀਆਂ ਮੱਝਾਂ ਦੀਆਂ ਮੱਝਾਂ ਦੀ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਨੂੰ ਕੱਟੀਆਂ ਕਹਿੰਦੇ ਨੇ, ਯਾਨੀ ਫੀਮੇਲ ਜਿਹੜੀ ਬੈਫਲੋ ਹੁੰਦੀ ਹੈ ਛੋਟੀ ਉਹਨੂੰ ਕੱਟੀਆਂ ਕਹਿੰਦੇ ਨੇ। ਕਈ ਮਸਕੀਨ ਮੁਸਾਫਰ, ਕਈ ਮਸਕੀਨ, ਇੱਥੇ ਇੱਕ ਲਫ਼ਜ਼ ਰਹਿ ਗਿਆ, ਕਈ ਮਸਕੀਨ ਮੁਸਾਫਰ ਫਾਤੇ, ਤੇ ਕਈ ਵਿਚਾਰੇ ਮਸਕੀਨ ਮੁਸਾਫਰ ਜਿਹੜੇ ਰਾਹ ਜਾਂਦੇ ਸਨ ਉਹ ਵੀ ਇਹਨਾਂ ਦੇ ਹੱਥੋਂ ਫਸ ਜਾਂਦੇ ਨੇ। ਚੌੜ ਕੀਤੋ ਨੇ ਤਰਟੀਆਂ, ਤੇ ਚੌੜ ਕਰਨਾ ਹੁੰਦਾ ਹੈ ਕਿਸੇ ਨੂੰ ਬਿਲਕੁਲ ਹੀ ਖਾਲੀ ਕਰ ਦੇਣਾ, ਪੈਨਿੰਗਲੈਸ ਕਰ ਦੇਣਾ। ਨੇ ਤਰਟੀਆਂ ਮਤਲਬ ਜੋ ਵੀ ਸਾਜ਼ੋ ਸਮਾਨ ਸੀ ਉਹਨਾਂ ਦਾ ਉਹ ਸਾਰਾ ਜਿਹੜਾ ਹੈ ਉਹ ਖਤਮ ਕਰ ਦਿੱਤਾ। ਧੂਣੀਧਾਰ ਫਕੀਰ ਥਿਓ ਸੇ, ਧੂਣੀਧਾਰ ਫਕੀਰ ਥਿਓ ਸੇ, ਉਹ ਫਕੀਰ ਹੋ ਗਏ ਜਿਹੜੇ ਇਹਨਾਂ ਨੂੰ ਵੇਖ ਵੇਖ ਕੇ, ਜਿਹੜੇ ਧੂਣੀਧਾਰ ਫਕੀਰ ਥਿਓ ਸੇ, ਉਹ ਧੂਣੀ ਧੂੰਆਂ ਬਾਲਣ ਵਾਲੇ ਫਕੀਰ ਹੋ ਗਏ। ਫਖਰ ਵਡਾਈਆਂ ਸੱਟੀਆਂ, ਇਹ ਜਿਹੜੇ ਫਖਰ ਸਨ, ਫਖਰ ਇਹਨਾਂ ਦੇ ਖਾਜਾ ਗੁਲਾਮ ਫਰੀਦ ਦੇ ਵੱਡੇ ਭਰਾ ਵੀ ਸਨ ਤੇ ਉਹਨਾਂ ਦੇ ਪੀਰ ਵੀ ਸਨ, ਸੋ ਲਿਹਾਜ਼ਾ ਉਹਨਾਂ ਨੂੰ ਉਹ ਇੱਕ ਤਰੀਕੇ ਨਾਲ ਆਪਣੇ ਜਿਵੇਂ ਬੁੱਲੇ ਸ਼ਾਹ ਸ਼ਾਹ ਅਨਾਇਤ ਨੂੰ ਮਸ਼ਹੂਰ ਦੇ ਤੌਰ ਤੇ ਰੱਖਦਾ ਹੈ ਤੇ ਇਹ ਵੀ ਫਖਰ ਨੂੰ ਰੱਖਦੇ ਨੇ। ਫਖਰ ਉਹਨਾਂ ਦਾ ਨਾਂ ਸੀ? ਹਾਂਜੀ, ਨਾਂ ਸੀ ਉਹਨਾਂ ਦਾ। ਬਹੁ ਬਹੁ ਦਿਲ ਬਰਦੇ, ਬਹੁ ਦਿਲ ਬਰਦੇ ਉਤੜੇ ਦਰਦੇ, ਬਰੂ ਪਟੀਆਂ ਗੱਲ ਘੁੱਟੀਆਂ, ਬਹੁ ਦਿਲ ਨਹੀਂ ਹੂੰ ਦਿਲ ਬਰਦੇ, ਯਾਨੀ ਦਿਲਬਰ ਦੇ ਵਜ੍ਹਾ ਤੋਂ ਦਿਲਬਰ ਦੇ ਅਸੀਂ ਹੱਥ 'ਚ ਹੈ, ਕੁੱਟੜੇ ਕੁੱਤੜੇ ਦਰਦੇ, ਅਸੀਂ ਕੁੱਤੇ ਹਾਂ ਉਹਦੇ ਦਰਵਾਜ਼ੇ ਦੇ, ਬਿਰਹੋਂ ਪੱਟੀਆਂ ਗੱਲ ਗੁੱਟੀਆਂ, ਤੇ ਬਿਰਾਂ ਨੇ ਸਾਨੂੰ ਆਪਣੀ ਜਗ੍ਹਾ ਤੋਂ ਪੁੱਟ ਕੇ ਪੁੱਟ ਛੱਡਿਆ ਤੇ ਗੱਲ ਸਾਡਾ ਘੁੱਟ ਛੱਡਿਆ। ਮੂਝੇ ਫਰੀਦ ਮਜ਼ੀਦ ਹਮੇਸ਼ਾ, ਮੂਝੇ ਫਰੀਦ ਮਜ਼ੀਦ ਹਮੇਸ਼ਾ, ਅੱਜ ਕੱਲ੍ਹ ਖੁਸ਼ੀਆਂ ਘਟੀਆਂ,
ਮੂੰਹ ਜੋ ਪਹਿਲੇ ਵੀ ਆਇਆ ਸੀ ਲਫ਼ਜ਼, ਤੇ ਇੱਥੇ ਵੀ ਮੂੰਹ ਜਾ, ਯਾਨੀ ਉਦਾਸੀ ਗਮ ਫਰੀਦ ਨੂੰ ਹਮੇਸ਼ਾ ਫਰੀਦ ਨੂੰ ਹੁਣ ਬਹੁਤ ਮਜ਼ੀਦ ਦਾ ਮਤਲਬ ਹੈ ਅਡੀਸ਼ਨਲ, ਉਹਨੂੰ ਅਡੀਸ਼ਨਲ ਉਦਾਸੀ ਹੈ। ਅੱਜ ਕੱਲ੍ਹ ਖੁਸ਼ੀਆਂ ਘਟੀਆਂ ਅਤੇ ਅੱਜ ਕੱਲ੍ਹ ਜਿਹੜੀਆਂ ਫਰੀਦ ਦੀਆਂ ਖੁਸ਼ੀਆਂ ਨੇ ਉਹ ਘੱਟ ਹੋ ਗਈਆਂ ਨੇ। ਚਲੋ ਜੀ ਅੱਗੇ, ਮਜ਼ੀਦ ਜਿਹੜਾ ਅੱਜ ਕੱਲ੍ਹ ਵੀ ਸਭ ਯੂਜ਼ ਕਰਦੇ ਕਿ ਮੈਂ ਮਜ਼ੀਦ ਇੱਧਰ ਜਾਣਾ ਹੈ ਅਤੇ ਮੈਂ ਮਜ਼ੀਦ ਉਹ ਕੀ ਕਰਨਾ ਆ, ਇਹ ਉਹੀ ਮਜ਼ੀਦ ਹੈ। ਹਾਂ, ਉਹ ਫਿਕਰੇ ਚ ਆ ਸਕਦਾ। ਉਵੇਂ ਅੱਜ ਕੱਲ੍ਹ ਕਹਿੰਦੇ ਨੇ ਨਾ, ਮੈਂ ਹੁਣ ਮਜ਼ੀਦ ਇੱਥੇ ਜਾਣ ਲੱਗਾ ਜਾਂ ਮੈਂ ਆਹ ਕੰਮ ਕਰਨ ਲੱਗਾ, ਵਾਟ ਇਜ਼ ਦੈਟ ਮਜ਼ੀਦ, ਉਹ ਵੀ ਇਹੀ ਚੀਜ਼ ਹੈ ਕਿ ਮੈਂ ਇਨ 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 ਐਡੀਸ਼ਨ ਟੂ ਇਨ ਐਡੀਸ਼ਨ ਟੂ ਅੱਛਾ ਜੀ, ਇਹ ਜਿਹੜੀ ਕਾਫੀ ਹੈ ਇਹ ਪਠਾਣੇ ਖਾਨ ਬਹੁਤ ਸੋਹਣੀ ਕਾਫੀ ਗਾਉਂਦਾ ਸੀ, ਤੇ ਮੈਂ ਉਹਦੀ ਯਾਦ ਦੇ ਵਿੱਚ ਇਹ ਸਿਲੈਕਟ ਕੀਤੀ ਹੈ। ਤੋਂ ਬਿਨ ਮਹੀ ਦਾ ਚਾਕ ਵੇ ਦਿਲੜੀ ਗਵਾਂ ਦੀ ਜੋਕ ਹੈ, ਇਹ ਹੈ ਨਹੀਂ ਪੜਨਾ ਨੂੰ, ਹੇ ਤੂੰ ਬਿਨ ਮਹੀ ਦਾ ਚਾਕ ਵੇ ਦਿਲੜੀ ਗਵਾਂ ਦੀ ਜੋਕ ਹੈ, ਤੇਰੇ ਬਗੈਰ ਮਹੀ ਦਾ ਚਾਕ, ਯਾਨੀ ਰਾਂਝੇ ਵਾਲਾ ਇਸ਼ਾਰਾ ਹੈ ਕਿ ਤੂੰ ਮਹੀ ਦਾ ਚਾਕ ਜਿਹੜਾ ਸਾ ਤੇਰੇ ਬਗੈਰ ਜਿਹੜੀ ਮੇਰਾ ਦਿਲ ਹੈ ਉਹ ਗਵਾਂ ਦੀ ਬਸਤੀ ਬਣ ਗਈ ਹੈ। ਗਵਾਂ ਦੀ ਜੋਕ, ਜੋਕ ਦਾ ਮਤਲਬ ਬਸਤੀ, ਉਹ ਬਸ ਗਵਾਂ ਦੀ ਬਸਤੀ ਬਣਾਈ ਹੈ। ਜੋ ਜੋ ਖੁਸ਼ੀ ਸਰ ਸਬਜ਼ ਥਈ, ਜੋ ਜੋ ਖੁਸ਼ੀ ਸਰ ਸਰ ਸਬਜ਼ ਥਈ, ਜਿਹੜੀ ਜਿਹੜੀ ਖੁਸ਼ੀ ਸੀ ਉਹ ਸਰਸਬਜ਼ ਹੋ ਗਈ, ਯਾਨੀ ਉਹ ਪਹਿਲੇ ਤੇ ਉਹ ਗ੍ਰੀਨ ਹੋ ਗਈ। ਸਰ ਸਰ ਦੁੱਖਾਂ ਨੂੰ ਸੋਕ ਹੈ, ਤੇ ਸਰ ਸਰ ਜਿਹੜੀ ਹੈ ਡੈਜ਼ਰਟ ਦੇ ਵਿੱਚ ਜਿਹੜੀ ਗਰਮ ਹਵਾ ਚੱਲਦੀ ਹੈ ਉਹਨੂੰ ਸਰ ਸਰ ਕਹਿੰਦੇ ਨੇ, ਬਾਦੇ ਸਰ ਸਰ, ਬਾਦ ਦਾ ਮਤਲਬ ਹੁੰਦਾ ਹੈ ਹਵਾ, ਤੇ ਉਹ ਜਿਹੜੀ ਜਦੋਂ ਵੀ ਤੁਸੀਂ ਕਿਤੇ ਪੜੋਗੇ ਨਾ ਬਾਦੇ ਸਰ ਸਰ, ਉਹਦਾ ਮਤਲਬ ਹੈ ਕਿ ਜਿਹੜੀ ਬਹੁਤ ਹੀ ਗਰਮ ਹਵਾ ਡੈਜ਼ਰਟ ਵਿੱਚ ਚੱਲਦੀ ਹੈ। ਸਰ ਸਰ ਦੁੱਖਾਂ ਨੂੰ ਸੋਕ ਹੈ, ਸੋਕ ਦਾ ਮਤਲਬ ਹੈ ਕਿਸੇ ਚੀਜ਼ ਦਾ ਸੁੱਕ ਜਾਣਾ, ਤੇ ਜਿਹੜੇ ਦੁੱਖਾਂ ਦੁੱਖ ਨੇ ਜਿਹੜੀ ਸਰਸਰ ਨੇ ਵਗ ਕੇ, ਦੁੱਖਾਂ ਦੇ ਸਰਸਰ ਨੇ ਵਗ ਕੇ ਤੇ ਮੈਨੂੰ ਸੁਕਾ ਦਿੱਤਾ। ਗਈ ਰੀਤ ਪਟ ਦੱਤ ਗਿੱਤ ਮੁੰਡੋਂ, ਗਈ ਰੀਤ ਪਤ, ਯਾਨੀ ਮੇਰੀ ਜਿਹੜੀ ਟਰੈਡੀਸ਼ਨ ਸੀ ਫੈਮਿਲੀ ਟਰੈਡੀਸ਼ਨ ਸੀ ਉਹ ਵੀ ਗਈ। ਪਟ ਪਤ ਪਤ ਮਤਲਬ ਇੱਜ਼ਤ, ਇੱਜ਼ਤ ਵੀ ਗਈ। ਡੱਤ ਘੱਤ ਮੁੱਢੋਂ ਮਤਲਬ ਮੈਨੂੰ ਉਹਨੇ ਮੁੱਢ ਤੋਂ ਜਿਹੜਾ ਹੈ ਉਹ ਮੁੱਢ ਤੋਂ ਹੀ ਉਹਨੇ ਰੀਤ ਰੀਤ ਤੇ ਪਤ ਜਿਹੜੀ ਆ ਉਹਨੂੰ ਮੁਕਾ ਦਿੱਤਾ। ਅਸਲੋਂ ਨਾ ਟਿਕਸਾਂ ਇੱਥ ਮੁੱਢੋਂ, ਅਸਲੋਂ ਬੇਸਿਕਲੀ ਅਸਲੋਂ ਫਰੋਮ ਵਿਦਿਨ, ਨਾ ਟਿਕਸਾਂ, ਟਿਕਸਾਂ ਦਾ ਮਤਲਬ ਨਹੀਂ ਰਵਾਂਗੀ, ਟਿਕਣਾ ਹੁੰਦਾ ਨਾ ਲਫ਼ਜ਼ ਪੰਜਾਬੀ ਦਾ, ਇਹ ਟਿਕਸਾਂ ਉੱਥੋਂ ਆਇਆ। ਇੱਥ ਮੁੱਢੋਂ ਯਾਨੀ ਇੱਥੇ, ਇੱਥ ਦਾ ਮਤਲਬ ਹੈ ਇੱਥੇ, ਮੁੱਢੋਂ ਮੁੱਢ ਤੋਂ ਹੀ, ਯਾਨੀ ਸਾੜੇ ਨਾ ਸਹਿਸਾਂ ਨਿੱਤ ਮੁੱਢੋਂ, ਮੈਂ ਜਿਹੜੇ ਸਾੜੇ ਨੇ, ਜਿਹੜਾ ਸੜਨ ਹੈ, ਸਾੜਾ ਤੇ ਹੁੰਦਾ ਨਾ ਜਦੋਂ, ਜਾਂ ਤੇ ਸਾੜਾ ਦਾ ਲਫ਼ਜ਼ ਤੇ ਆਮ ਬੋਲਿਆ ਜਾਂਦਾ, ਸਾੜੇ ਦਾ ਲਫ਼ਜ਼ ਇਸਤੇਮਾਲ ਕਰਕੇ ਦਿਖਾਓ ਜੀ ਤੁਸੀਂ ਫਿਕਰੇ ਚ। ਜੈਲਸੀ ਵੀ ਹੁੰਦੀ ਹੈ, ਜੈਲਸੀ ਵੀ ਹੁੰਦੀ, ਉਹ ਬੰਦਾ ਬੜਾ ਸੜਦਾ ਹੈ ਜਾਂ ਉਹ ਬੜਾ, ਉਹਨੇ ਉਹਨੂੰ ਬੜਾ ਸਾੜਾ ਹੈ ਦੂਜੇ ਦਾ। ਇਹ ਸਾੜੇ ਜਿਹੜੇ ਨੇ ਇਹ ਬਰਨਿੰਗ ਹੈ, ਯਾਨੀ ਇਸ਼ਕ ਦੀ ਬਰਨਿੰਗ। ਸਾੜੇ ਨਾ ਸਹਿਸਾਂ, ਸਹਿਣ ਸਹਿਸਾਂ, ਸਵਾਂਗਾ ਸਵਾਂਗੀ, ਨਿੱਤ ਮੁੱਢੋਂ, ਜਿਹੜੇ ਬਹੁਤ ਹੀ ਸ਼ੁਰੂ ਦੇ ਸ਼ੁਰੂ ਤੋਂ ਹੀ ਜਿਹੜੇ ਸਾੜੇ ਨੇ ਲੱਗੇ ਨੇ, ਇਹ ਮੈਂ ਨਹੀਂ ਸਹਿਣੇ। ਇਹ ਗੱਲ ਰੋਕ ਦੀ ਰੋਕ ਹੈ, ਇਹ ਬਸ ਮੈਂ ਇੱਥੇ ਗੱਲ ਨੂੰ ਜਿਹੜੀ ਹੈ ਉਹ ਰੋਕ ਦਿੱਤੀ ਹੈ। ਅੱਗੇ ਚਲੋ ਜੀ,
ਇੱਥੇ ਹਾਰਟ ਏਕ ਆਇਆ ਸਾਡੇ ਸਾਡਾ ਮਤਲਬ ਕਿ ਹਾਰਟ ਏਕ ਹਾਰਟ ਏਕ ਕਹਿ ਲਓ ਨਾ, ਲੇਕਿਨ ਹਾਰਟ ਏਕ ਨਹੀਂ ਮਤਲਬ ਬਰਨਿੰਗ ਹਾਰਟ, ਜਿਹੜਾ ਮੈਂ ਅੱਗ ਅੱਗ ਇਸ਼ਕ ਦੀ ਅੱਗ ਚ ਬਲ ਰਿਹਾ ਆ ਜਾਂ ਬਿਰਹੋ ਦੀ ਅੱਗ ਚ ਬਲ ਰਿਹਾ। ਹਾਂਜੀ ਹਾਂਜੀ, ਰਲ ਮਿਲ ਤੱਤੀ ਨੂੰ ਤੈਂਦੀਆਂ, ਜਿਹੜੀਆਂ ਬਾਕੀ ਸਹੇਲੀਆਂ ਨੇ ਉਹ ਰਲ ਕੇ ਤੇ ਮੈਂ ਤੱਤੀ ਆ, ਤੱਤੀ ਦਾ ਮਤਲਬ ਮੈਂ ਆਈ ਐਮ ਬਰਨਿੰਗ ਵਿਦ ਇਸ਼ਕ। ਅਨਫੋਰਚੁਨੇਟ ਇਹਦੀ ਤੱਤੜੀ ਕੀ, ਤੱਤੜੀ ਦੀ ਜਾਤ ਜਿਹੜਾ ਕਹਿੰਦੇ ਨੇ ਅਨਫੋਰਚੁਨੇਟ, ਤੱਤੇ ਤੋਂ ਆਇਆ ਨਾ। ਹਾਂ ਤੱਤੇ ਤੋਂ ਆਇਆ ਨਾ ਇਹ ਲਫ਼ਜ਼, ਰਲ ਮਿਲ ਤੱਤੀ ਨੂੰ ਤੈਂਦੀਆਂ। ਇੱਕ ਤੇ ਮੈਂ ਪਹਿਲੇ ਹੀ ਤੱਤੀ ਆ ਇਸ਼ਕ ਦੇ ਵਿੱਚ, ਤੇ ਮੈਨੂੰ ਹੋਰ ਹੋਰ ਬਾਲਦੀਆਂ ਨੇ, ਤੈਂਦੀਆਂ ਹੋਰ ਮੈਨੂੰ ਬਾਲਦੀਆਂ ਨੇ, ਅੱਗ ਲਾਉਂਦੀਆਂ ਨੇ। ਰੱਖ ਵੈਰ ਦੇਣ ਉਲੈਂਦੀਆਂ, ਮੇਰੇ ਨਾਲ ਉਹ ਦੁਸ਼ਮਣੀ ਕਰਦੇ ਆ, ਰੱਖ ਵੈਰ ਯਾਨੀ ਦੁਸ਼ਮਣੀ ਬਣਾ ਕੇ ਦੇਣ ਉਲੈਂਦੀਆਂ, ਉਲੈਂਦੀਆਂ ਦਾ ਮਤਲਬ ਹੈ ਗੱਲਾਂ ਕਰਦੀਆਂ ਨੇ। ਹਿੱਕੜੀਆਂ ਉਲਾਂਭੇ ਦੇਂਦੀਆਂ, ਹਿੱਕੜੀਆਂ ਦਾ ਮਤਲਬ ਕੁਝ ਜਿਹੜੀਆਂ ਨੇ, ਇਹ ਸਭ ਸਰਾਇਕੀ ਹੈ ਲਹਿੰਦੀ, ਇਹਨੂੰ ਇਵੇਂ ਇਵੇਂ ਪੜਿਆ ਜਾਏਗਾ। ਹਿੱਕੜੀਆਂ ਉਲਾਂਭੇ ਦੇਂਦੀਆਂ, ਹਿੱਕੜੀਆਂ ਦੀ ਨੋਕ ਤੇ ਟੋਕ ਹੈ। ਇੱਕ ਤੇ ਉਲਾਂਭੇ ਦਿੰਦੀਆਂ ਨੇ ਤੇ ਕੁਝ ਐਸੀਆਂ ਨੇ ਜਿਨ੍ਹਾਂ ਦੀ ਜਿਹੜੀਆਂ ਨੋਕ ਟੋਕ ਕਰਦੀਆਂ ਨੇ ਮੈਨੂੰ। ਰੋ ਰੋ ਅੱਖੀ ਵਿੱਚ ਤੇ ਮੈਨੂੰ ਕੋਈ ਪੜਿਆ ਵੀ ਨਹੀਂ ਜਾਂਦਾ ਇਹ। ਅੱਛਾ ਜੀ, ਰੋ ਰੋ ਅੱਖੀ ਵਿੱਚ ਪੰਨੀਆਂ, ਚਿਰਾਂ ਕੱਲ ਮਰਦੀ ਛਲ ਅੱਜ ਮਰਾਂ, ਯਾ ਵੰਡ ਬੁੱਢਾ ਯਾ ਭੋਏ ਵੜਾਂ ਯਾ ਯਾਰ ਤਰੋੜ ਸਹਿਯੋਗ ਹੈ। ਅੱਛਾ ਜੀ, ਰੋ ਰੋ ਅੱਖੀ ਵਿੱਚ ਪੰਨੀਆਂ ਯਾਨੀ ਮੇਰੀ ਅੱਖਾਂ ਇੰਨੀਆਂ ਰੋ ਰੋ ਕੇ ਉਹ ਭਿੱਜ ਗਈਆਂ ਨੇ। ਕੱਲ ਮਰਦੀ ਛਾਲਾ ਅੱਜ ਮਰਾਂ, ਮਤਲਬ ਮੈਂ ਕੱਲ ਦੀ ਬਜਾਏ, ਅੱਲਾ ਕਰੇ ਮੈਂ ਕੱਲ ਦੀ ਬਜਾਏ ਅੱਜ ਹੀ ਮਰ ਜਾਵਾਂ। ਯਾ ਵੰਝ ਬੁੱਢਾ, ਬੁੱਢਾ ਦਾ ਮਤਲਬ ਡੁੱਬ ਜਾਵਾਂ ਦਰਿਆ ਵਿੱਚ, ਪਾਣੀ ਵਿੱਚ। ਵੰਝ ਵੰਝ ਦਾ ਮਤਲਬ ਜਾ ਕੇ, ਇਹ ਤੁਸੀਂ ਸੁਣਿਆ ਲਓ ਉਸ ਵੰਝ ਦਾ। ਵੰਝ ਸੁਣਿਆ ਤਾਂ ਹੈ ਲਫ਼ਜ਼ ਜੀ ਨੂੰ, ਇਹ ਮਤਲਬ ਵੰਝਣਾ ਮਤਲਬ ਛੱਡਣਾ, ਕਿਤੇ ਜਾਣਾ, ਜਾਣਾ ਕਿਤੇ, ਜਾਣਾ ਕਿਤੇ, ਵੰਝਣਾ ਮਤਲਬ ਜਾਣਾ। ਤੇ ਵੈਸੇ ਵੰਝ ਤੇ ਉਹਨੂੰ ਆਪਣਾ ਬਾਂਸ ਨੂੰ ਵੀ ਕਹਿੰਦੇ ਨੇ ਨਾ ਪੰਜਾਬੀ ਚ, ਹਾਂਜੀ ਉਹਨੂੰ ਵੀ ਵਾਂਝ ਵੰਝ ਕਹਿੰਦੇ ਨੇ। ਯਾ ਵੰਝ ਬੁੱਢਾ ਯਾ ਭੂਏ ਵੜਾਂ, ਯਾ ਤੇ ਮੈਂ ਪਾਣੀ ਜਾ ਕੇ ਡੁੱਬ ਕੇ ਮਰ ਜਾਵਾਂ, ਤੇ ਯਾ ਮੈਂ ਜ਼ਮੀਨ ਵਿੱਚ ਵੜ ਜਾਵਾਂ। ਜਾ ਯਾਰ ਤੋ ਤਰੋੜ ਸੰਯੋਗ ਹੈ, ਤੇ ਮੇਰਾ ਯਾਰ ਜਿਹੜਾ ਹੈ ਉਹ ਆਪਣਾ ਸੰਯੋਗ ਤੋੜ ਗਿਆ ਮੇਰੇ ਨਾਲ। ਅੱਗੇ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਤੁਹਾਨੂੰ ਉਰਦੂ ਦੀ ਪੜ੍ਹਨ ਦੀ ਪ੍ਰੋਬਲਮ ਆ ਰਹੀ ਹੈ, ਅਸੀਂ ਜੋ ਗੁਰਮੁਖੀ ਇੱਥੇ ਪੜ੍ਹ ਰਹੇ ਹਾਂ ਨਾ, ਹਾਂਜੀ ਇਹ ਸਾਡਾ ਹੀ ਸੁਣੋ, ਜੋ ਜੋ ਇੱਥੇ ਲਿਖਿਆ ਇਹਦੇ ਕੋਈ ਸੈਂਸ ਹੀ ਨਹੀਂ ਬਣਦੀ ਪੰਜਾਬੀ ਦੇ ਵਿੱਚ ਤਾਂ ਗੁਰਮੁਖੀ। ਮੈਂ ਤਾਂ ਕੀਤੀ ਨਹੀਂ ਹੈ, ਤੇ ਇਹ ਆਪਣਾ ਕਰਦੇ ਹੁੰਦੇ ਸਨ ਇੱਕ ਡਾਕਟਰ ਸਾਹਿਬ, ਤੇ ਉਹਨਾਂ ਨੇ ਕਈ ਲਫ਼ਜ਼ ਜਿਹੜੇ ਨੇ ਉਹ ਸਹੀ ਨਹੀਂ ਪਾਏ। ਅੱਗੇ ਚਲੋ। ਦੁੱਖ ਸੂਲ ਹਾਰ ਹੰਡੇਰੇ ਆਏ ਸਖ਼ਤ ਸਿਰ ਤੇ, ਆਏ ਸਿਰ ਤੇ ਸਖ਼ਤ ਰੰਡੇਪੜੇ, ਬਦਬਖਤ ਸਿਨਫ ਬੁੜੇਪੜੇ, ਕਿਆ ਮੱਲਿਆ ਥੋਕ ਕੌਣ ਥੋਕ ਹੈ। ਅੱਛਾ ਜੀ, ਦੁੱਖ ਸੁੱਖ, ਦੁੱਖ ਸੁੱਖ ਤਿਉਹਾਰ ਯਾਨੀ ਜਿਹੜੀ ਜਿਹੜੀ ਸ਼ਿਕਸਤ ਹੈ, ਡਿਫੀਟ ਹੈ, ਹੁੰਦੇਲੜੇ ਹਾਰ ਜਿਹੜੀ ਹੈ ਉਹ ਅਸੀਂ ਹੰਢਾ ਲਈ ਹੈ, ਯਾਨੀ ਹਾਰ ਹੀ ਸਾਨੂੰ ਹੰਢਾਉਣੀ ਪਈ ਹੈ। ਆਏ ਸਿਰ ਤੇ ਸਖ਼ਤ ਰੰਡੇਪੜੇ, ਤੇ ਸਿਰ ਉੱਤੇ ਸਖ਼ਤ ਤਰ੍ਹਾਂ ਦੇ ਰੰਡੇਪੜੇ, ਰੰਡੇਪੜੇ ਬਣਿਆ ਲਫ਼ਜ਼ ਰੰਡੀ ਤੋਂ, ਰੰਡੀ ਦਾ ਮਤਲਬ ਹੁੰਦਾ ਵਿਡੋ, ਇਹ ਵੈਸੇ ਸਿਰਫ ਪੰਜਾਬੀ ਦੇ ਵਿੱਚ ਆ ਰੰਡੀ,
ਵਿਡੋ ਦਾ, ਕਿਉਂਕਿ ਬਾਕੀ ਜਗ੍ਹਾ ਚ ਇਹਦਾ ਮਤਲਬ ਹੁੰਦਾ ਹੈ ਆਪਣਾ ਪ੍ਰੋਸਟੀਟਿਊਟ। ਹਾਂਜੀ ਹਾਂਜੀ, ਬਾਕੀ ਸਾਰੀਆਂ ਜ਼ਬਾਨਾਂ ਚ ਈਵਨ ਸਿੰਧੀ ਵਿੱਚ ਵੀ ਰੰਡੀ ਦਾ ਮਤਲਬ ਜਿਹੜਾ ਹੈ ਉਹ ਪ੍ਰੋਸਟੀਟਿਊਟ ਹੈ, ਸਿਰਫ ਪੰਜਾਬੀ ਵਿੱਚ ਰੰਡੀ ਦਾ ਮਤਲਬ ਵਿਡੋ ਹੈ। ਉਹੀ ਗੱਲ ਹੈ, ਜਿਹਦੇ ਸਿਰ ਤੇ ਸਾਈ ਨਾ ਹੋਵੇ, ਸੇਮ ਥਿੰਗ। ਹਾਂਜੀ, ਇਹਨੂੰ ਤੁਸੀਂ ਇਸ ਤਰ੍ਹਾਂ ਵੀ ਲੈ ਸਕਦੇ ਹੋ ਨਾ, ਜਿਹਦੇ ਸਿਰ ਦਾ ਸਾਈ ਨਾ ਹੋਵੇ। ਨਹੀਂ ਨਹੀਂ, ਇਹ ਤੁਸੀਂ ਅੱਗੇ ਚੱਲ ਗਏ ਹੋ, ਪਿੱਛੇ ਤਾਂ ਹੋਵਾਂਗਾ ਇੱਕ। ਅੱਛਾ ਜੀ, ਡੁੱਕ। ਅੱਛਾ ਜੀ, ਬਦ ਬਖਤ ਜ਼ੋਫ ਬੜੇ ਪਰੇ। ਇੱਕ ਤੇ ਮੇਰੀ ਬਦਕਿਸਮਤੀ ਹੈ ਕਿ ਜ਼ੋਫ ਦਾ ਮਤਲਬ ਹੁੰਦਾ ਹੈ ਵੀਕਨੈਸ, ਕਮਜ਼ੋਰੀ, ਬੁੜੇ ਪੜੇ, ਬੁੱਢੇ ਵਾਰੀ ਦੀ ਜਿਹੜੀ ਹੈ ਉਹ ਮੈਨੂੰ ਕਮਜ਼ੋਰੀ। ਕਿਆ ਮਿਲਿਆ ਥੋਕ ਨੂੰ ਥੋਕ, ਤੇ ਕੈਸਾ ਮੈਂ, ਮੇਰੀ ਕੈਸੀ ਕਿਸਮਤ ਸੀ ਤੇ ਮੈਨੂੰ ਕੀ ਮਿਲਿਆ। ਅੱਛਾ ਜੀ, ਕਿਸਮਤ ਫਰੀਦ ਦੀ ਥਈ ਪੁੱਠੀ, ਫਰੀਦ ਦੀ ਕਿਸਮਤ ਜਿਹੜੀ ਹੈ ਉਹ ਪੁੱਠੀ ਹੋ ਗਈ ਆ। ਗਿਆ ਰੋਲ ਸਾਂਵਲ ਡੇ ਪੁੱਠੀ, ਤੇ ਮੈਨੂੰ ਜਿਹੜਾ ਸਾਂਵਲ ਸੀ, ਮਸ਼ਹੂਰ ਸੀ ਜਿਹੜਾ, ਉਹ ਪਿੱਠ ਦੇ ਕੇ ਚਲਾ ਗਿਆ, ਮਤਲਬ ਉਹ ਆਪਣਾ ਪਿੱਛਾ ਦੇ ਕੇ ਚਲਾ ਗਿਆ। ਚਿੱਟੜੇ ਪੱਧਰ ਤੇ ਮੈਂ ਲੁੱਟੀ, ਚਿੱਟਾ ਚਿੱਟੇ ਪੱਧਰ, ਤੁਸੀਂ ਦੱਸੋ ਕੀ ਹੋਏਗਾ। ਮੈਨੂੰ ਤਾਂ ਬੜਾ ਸਵਾਲ ਆ ਰਿਹਾ ਵੈਸੇ ਇਸ ਜ਼ਬਾਨ ਦਾ, ਕਿਉਂਕਿ ਮੈਨੂੰ ਪਤਾ ਹੈ ਨਾ ਕੀ ਮਤਲਬ ਕੀ ਹੈ ਇਹਦਾ। ਚਿੱਟਾ ਪੱਧਰ ਰੇਗਿਸਤਾਨ ਹੀ ਹੋਣਾ ਜੀ ਮੇਰੇ ਕੋਲ। ਨਹੀਂ, ਚਿੱਟਾ ਪੱਧਰ ਹੁੰਦਾ ਹੈ ਰੜਾ ਮੈਦਾਨ। ਅੱਛਾ, ਇੱਕ ਮੈਦਾਨ, ਇੱਕ ਜਿਹੜਾ ਮੈਦਾਨੀ ਮੈਦਾਨ ਬਣਿਆ ਹੋਵੇ ਤੇ ਜਿਹਦੇ ਵਿੱਚ ਕੋਈ ਫੁੱਲ ਬੂਟਾ ਕੁਛ ਨਾ ਹੋਵੇ, ਬਿਲਕੁਲ ਰੜਾ ਹੁੰਦਾ ਜਿੱਥੇ ਕੋਈ ਚੀਜ਼ ਨਾ ਹੋਵੇ, ਖਾਲੀ ਹੋਵੇ, ਮਤਲਬ ਉਹ। ਇੱਕ ਹੋਰ ਵੀ ਗੀਤ ਵੀ ਹੈਗਾ ਹੈ ਜਿੱਥੇ ਚਿੱਟਾ ਪੱਧਰ ਵਤਰਿਆ ਗਿਆ, ਚਿੱਟੜੇ ਪੱਧਰ ਪਰ ਬਹਿ ਕੇ ਜਿੰਦ, ਚਿੱਟੜੇ ਪੱਧਰ ਪੇ ਬਹਿ ਕੇ ਜਿੰਦ ਜਿੰਦ ਲੁਟਵਾਈ ਹਮਰੇ, ਉਹ ਵੀ ਇਹੋ ਹੀ ਹੈ ਚਿੱਟੜਾ ਪੱਧਰ। ਚਿੱਟੜੇ ਸਾਡੇ ਪਿੰਡ ਤੋਂ ਬਾਹਰ ਸੁਣਦਾ ਸੀ, ਉਹਨੂੰ ਰੜਾ ਕਹਿੰਦੇ ਸਨ, ਤੇ ਉਹ ਕੋਈ 8-10 ਏਕੜ ਜ਼ਮੀਨ ਸੀ ਜਿਹਦੇ ਉੱਤੇ ਬਿਲਕੁਲ ਕੋਈ ਸ਼ੈ ਨਹੀਂ ਸੀ ਹੈਗੀ, ਤੇ ਉੱਥੇ ਜਾ ਕੇ ਅਸੀਂ ਬਚਪਨ ਚ ਖੇਡਦੇ ਸਾਂ, ਤੇ ਬਾਕੀ ਸਾਰੇ ਇਹੋ ਇਸ ਤਰ੍ਹਾਂ ਦੇ ਕੰਮ ਹੁੰਦੇ ਸਨ। ਚਿੱਟੇ ਪੱਧਰ ਤੇ ਮੈਂ ਲੁੱਟੀ, ਯਾਨੀ ਮੈਨੂੰ ਬਿਲਕੁਲ ਹੀ ਚਿੱਟੇ ਪੱਧਰ ਦੇ ਉੱਤੇ ਸਾਫ਼ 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 ਸਾਰਿਆਂ ਦੇ ਸਾਹਮਣੇ ਲੁੱਟਿਆ ਗਿਆ। ਖੁਸ਼ ਬਸਦਾ ਸਾਰਾ ਲੋਕ ਹੈ, ਤੇ ਬਾਕੀ ਸਾਰੇ ਲੋਕ ਜਿਹੜੇ ਨੇ ਖੁਸ਼ੀ ਬਸ ਰਹੇ ਨੇ, ਤੇ ਮੈਨੂੰ ਚਿੱਟੇ ਪੱਧਰ ਤੇ ਲੁੱਟ ਲਿਆ ਗਿਆ। ਚਲੋ ਜੀ ਅੱਗੇ ਚਲੋ। ਚਿੱਟੇ ਪੱਧਰ ਦਾ ਮਤਲਬ ਇਹ ਵੀ ਕਹਿ ਸਕਦੇ ਕਿ ਸ਼ਰੇਆਮ ਮੈਨੂੰ। ਨਹੀਂ, ਸ਼ਰੇਆਮ ਨਹੀਂ ਹੈ, ਸ਼ਰੇਆਮ ਕਹਿ ਸਕਦੇ ਹੋ। ਹਾਂ, ਅਲਟੀਮੇਟਲੀ ਤਾਂ ਮਕਸਦ ਇਹੋ ਹੀ ਹੈ, ਅਲਟੀਮੇਟਲੀ ਮਕਸਦ ਇਹੋ ਹੀ ਹੈ ਕਿ ਸਾਰਿਆਂ ਦੇ ਸਾਹਮਣੇ ਵੀ ਲੁੱਟਿਆ ਗਿਆ। ਚਲੋ ਜੀ ਅੱਗੇ ਚਲੋ। ਰੋਂਦੇ ਉਮਰ ਨਿਭਾਈ, ਯਾਰ ਦੀ ਖਬਰ ਨਕਾਈ। ਇਹ ਵੀ ਬੜੀ ਮਸ਼ਹੂਰ ਕਾਫੀ ਹੈ, ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਗਵਾਈਆਂ ਨੇ ਗਾਈ ਹੈ। ਰੋਂਦੇ ਉਮਰ ਨਿਭਾਈ, ਯਾਨੀ ਮੈਂ ਰੋਂਦਿਆਂ ਉਮਰ ਗੁਜ਼ਾਰ ਲਈ ਹੈ, ਯਾਰ ਦੀ ਖਬਰ ਨਕਾਈ, ਤੇ ਯਾਰ ਦਾ ਕੋਈ ਅਜੇ ਤੱਕ ਕੋਈ ਪਤਾ ਨਹੀਂ ਚੱਲਿਆ। ਬਾਗ ਸੁਹਾਗ ਸੰਗਾਰ ਵਜਾਇਮ, ਦਿਲੋਂ ਵਸਾਰਿਆ ਮਾਹੀ। ਮੈਂ ਆਪਣੀ ਭਾਗ ਕਿਸਮਤ ਸੁਹਾਗ ਸੰਗਾਰ ਵਜਾਉਣਾ ਹੁੰਦਾ ਕੋਈ ਚੀਜ਼ ਖੋ ਦੇਣਾ, ਲਾਸਟ ਕਰ ਦੇਣਾ, ਤੇ ਮੇਰੇ ਕੋਲੋਂ ਭਾਗ ਸੰਗਾਰ ਜਿਹੜੇ ਨੇ ਉਹ ਖੁੱਸ ਗਏ ਨੇ। ਦਿਲੋਂ ਵਸਾਰਿਆ ਮਾਹੀ, ਤੇ ਦਿਲ ਤੋਂ ਮਾਹੀ ਨੂੰ, ਮਸ਼ੂਕ ਨੂੰ ਵੀ ਭੁੱਲ ਗਈ ਹੈ। ਦੂਰ ਗਿਆ ਵੱਲ ਆਇਆ ਨਹੀਂ, ਦੂਰ ਚਲਾ ਗਿਆ ਸੀ ਤੇ ਹੁਣ ਮੁੜ ਕੇ ਨਹੀਂ ਆਇਆ। ਮਰਸਾਂ ਖਰ ਖਾ ਖਾ ਕਰ ਫਾਹੀ, ਤੇ ਮੈਂ ਫਾਹੀ ਲਾ ਕੇ
ਜਿਹੜਾ ਗਲਾ ਆਪਣਾ ਫਾਈਲ ਹੁੰਦੇ ਨਾ ਗਲ ਚ ਰੱਸਾ ਪਾ ਕੇ ਆਪ ਹੱਤਿਆ ਕਰਦੇ ਨੇ ਉਹ ਉਹਦਾ ਇੱਥੇ ਜ਼ਿਕਰ ਹੈ। ਇਸ਼ਕ ਨਹੀਂ ਹੈ ਨਾਜ਼ ਗਜ਼ਬ ਦੀ, ਇਸ਼ਕ ਨਹੀਂ ਹੈ ਨਾਜ਼ ਗਜ਼ਬ ਦੀ ਚਿਣਗ ਚਵਾਤੀ ਲਾਈ। ਇਸ਼ਕ ਜਿਹੜਾ ਹੈ ਉਹ ਗਜ਼ਬ ਦੀ, ਇਸ਼ਕ ਇਸ਼ਕ ਦੀ ਨਾਰ ਦਾ ਮਤਲਬ ਹੈ ਅੱਗ, ਇਸ਼ਕ ਨਹੀਂ ਹੈ ਨਾਰ ਗਜ਼ਬ ਦੀ, ਇਸ਼ਕ ਜਿਹੜਾ ਹੈ ਉਹ ਗਜ਼ਬ ਦੀ ਅੱਗ ਨਹੀਂ ਹੈ, ਲਾਂਬਾ ਲੰਬੜਾ ਨਹੀਂ ਹੈ, ਚਾਂਗ ਚਵਾਂਤੀ ਲਾਈ। ਇਹ ਇਹਦੀ ਹੈ ਜਿਵੇਂ ਇੱਕ ਚਿੰਗਾਰੀ ਲਾ ਦਿੱਤੀ ਜਾਵੇ ਬੰਦੇ ਦੇ ਅੰਦਰ। ਚੰਗ ਦਾ ਮਤਲਬ ਹੁੰਦਾ ਚਿੰਗਾਰੀ, ਤੇ ਚਵਾਂਤੀ ਜਿਹੜਾ ਉਹ ਵੀ ਉਹਦਾ ਵੀ ਮਤਲਬ ਇਹ ਹੁੰਦਾ ਹੈ। ਠੀਕ ਹੈ ਜੀ, ਅੱਗੇ ਚਲੋ। ਜੋਬਨ ਸਾਰਾ ਰੂਪ ਗਵਾਇਮ ਦਰਦੀ ਮਾਰ ਮੁਸਾਈ। ਜੋਬਨ ਮੇਰਾ ਜਿਹੜਾ ਹੈ ਜਵਾਨੀ ਜਿਹੜੀ ਹੈ ਉਹ ਸਾਰਾ ਤੇ ਉਹਦਾ ਜਿਹੜਾ ਸਾਰਾ ਰੂਪ ਸੀ ਉਹ ਗਵਾ ਦਿੱਤਾ, ਗਵਾਇਮ ਗਵਾ ਦਿੱਤਾ ਹੈ। ਦਰਦੀ ਮਾਰ ਮੁਸਾਈ ਤੇ ਦਰਦਾਂ ਨੇ ਮੈਨੂੰ ਮਾਰ ਮੁਕਾ ਦਿੱਤਾ ਹੈ। ਫਖਰੁਦੀਨ ਮਠਲ ਦੇ ਇਸ਼ਕੋਂ, ਇਹ ਫਖਰੁਦੀਨ ਉਹ ਆ ਗਿਆ ਜਿਹੜਾ ਮੈਂ ਤੁਹਾਨੂੰ ਪਹਿਲੇ ਦੱਸਿਆ ਸੀ। ਦਮ ਦਮ ਪੀੜ ਸਵਾਈ, ਹਰ ਲੰਮੇ ਲੰਮੇ ਤੇ ਹਰ ਮੂਮੈਂਟ ਤੇ ਪੀੜ ਵੱਧਦੀ ਜਾਂਦੀ ਹੈ। ਯਾਰ ਫਰੀਦ ਨਾ ਪਾਇਮ ਫੇਰਾ, ਗੱਲ ਕਿਉਂ ਮੁਫਤ ਅਜਾਈ। ਯਾਰ ਫਰੀਦ, ਯਾਰ ਨੇ ਫਿਰ ਫੇਰਾ ਨਹੀਂ ਪਾਇਆ ਤੇ ਮੈਂ ਐਵੇਂ ਮੁਫਤ ਦੇ ਵਿੱਚ ਹੀ ਮਾਰਿਆ ਗਿਆ। ਚਲੋ ਜੀ, ਬਸ ਇੰਨਾ ਬਹੁਤ ਹੈ ਕਿਉਂਕਿ ਇੰਨੀ ਇਮੋਸ਼ਨਲ ਨਾਲ ਤੁਸੀਂ ਇੰਨਾ ਹੀ ਰਿਟੇਨ ਕਰਨਾ ਹੈ। ਹਾਂ ਨਹੀਂ ਜੀ, ਵਾਕਈ ਦਿਸ ਇਜ਼ ਕੁਆਇਟ ਬਹੁਤ ਆ, ਮੈਨੂੰ ਪਤਾ ਹੈ ਨਾ ਤੁਸੀਂ ਕਈ ਇਹਨੂੰ ਤੁਸੀਂ ਕਈ ਵਾਰੀ ਪੜੋਗੇ ਤੇ ਫਿਰ ਤੁਸੀਂ ਥੋੜਾ ਜਿਹਾ ਰਿਟੇਨ ਕਰੋਗੇ। ਨਹੀਂ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ। ਤੇ ਹੁਣ ਉਹਦਾ ਵੀ ਸੁਣਾਂਗੇ, ਫੰਨੇ ਖਾਂ ਤੋਂ ਪਹਿਲਾਂ ਸੁਣਾਂਗੇ, ਮਜ਼ਾ ਆਏਗਾ। ਆਹੋ ਆਹ, ਅੱਛਾ ਇਹ ਮੈਂ ਹੁਣ ਅੱਜ ਡੀ ਥੋੜੀ ਜਿਹੀ ਡੀ ਬਰੀਫਿੰਗ ਕਰ ਲਈ ਹੈ, ਇਹ ਬੰਦ ਕਰ ਲਓ ਜਾਨੀ ਰਿਕਾਰਡਿੰਗ। ਨਹੀਂ ਨਹੀਂ, ਤੁਸੀਂ ਚੱਲਣ ਦਿਓ, ਚੱਲਣ ਦਿਓ, ਡੀ ਬਰੀਫਿੰਗ ਚੱਲਦੇ ਰਿਕਾਰਡ ਹੋਣੀ ਚਾਹੀਦੀ ਹੈ। ਅੱਛਾ ਇਹ ਹੁਣ ਸਾਰਾ ਜਿਹੜਾ ਕੋਰਸ ਜਿਹੜਾ ਹੈ ਪੰਜਾਬੀ ਕਲਾਸੀਕਲ 2 ਤੁਸੀਂ ਪੜ੍ਹ ਲਿਆ, ਪੰਜਾਬੀ ਕਲਾਸੀਕਲ 1 ਵੀ ਪੜ੍ਹਿਆ ਸੀ, ਤੇ ਤੁਸੀਂ ਇਹ ਦੱਸੋ ਕਿ ਤੁਹਾਨੂੰ ਕਿੰਨਾ ਕੰਪਰੀਹੈਂਸਿਵ, ਯਾਨੀ ਅਸੀਂ ਬਾਬਾ ਫਰੀਦ ਤੋਂ ਲੈ ਕੇ ਤੇ ਸਾਰੇ ਵੱਡੇ ਸ਼ਾਇਰ ਪੜ੍ਹੇ ਨੇ, ਤੇ ਤੁਹਾਨੂੰ ਕੀ ਕਿਵੇਂ ਲੱਗਾ ਹੈ, ਕੀ ਸਮਝ ਆਈ ਹੈ ਤੁਹਾਡੇ ਸਾਹਮਣੇ ਪੂਰਾ ਕਲਾਸੀਕਲ ਪੋਇਟਰੀ ਦਾ ਮੰਜ਼ਰ ਆਇਆ ਕਿ ਨਹੀਂ ਆਇਆ? ਜਿੱਦਾਂ ਫੋਰ ਐਗਜ਼ਾਮਪਲ ਫਸਟ ਟਾਈਮਰ ਬੰਦਾ ਜਿਹੜਾ ਹੁੰਦਾ, ਜਿਹਨੇ ਫਸਟ ਟਾਈਮ ਇੰਟਰੋਡਿਊਸ ਹੋਇਆ ਹੁੰਦਾ, ਉਹ ਤੁਹਾਨੂੰ ਇੱਕ ਇੱਕ ਕੰਪਰੀਹੈਂਸਿਵ ਪਿਕਚਰ ਆ ਗਈ ਤੁਹਾਡੇ ਸਾਹਮਣੇ। ਇਹਦੇ ਚ ਇਹ ਹੁੰਦਾ ਕਿ ਉਹ ਹੁਣ ਤੁਹਾਡੀ ਮਰਜ਼ੀ ਹੈ, ਤੁਹਾਨੂੰ ਕਿਹੜੇ ਪਸੰਦ ਆਏ ਨੇ, ਤੁਸੀਂ ਉਹਨਾਂ ਨੂੰ ਮੋਰ ਉਹਨਾਂ ਨੂੰ ਪਰਸਿਊ ਕਰਨਾ, ਇਹ ਤੁਹਾਡੀ ਮਰਜ਼ੀ ਹੈ। ਪਰ ਨਾਓ ਯੂ ਹੈਵ ਏ ਪਿਕਚਰ ਕਿ ਜਿਹੜਾ ਤੁਸੀਂ ਉਹਦੇ ਚੋਂ ਪਿਕ ਐਂਡ ਚੂਜ਼ ਕਰ ਸਕਦੇ ਹੋ ਕਿ ਓਕੇ ਦਿਸ ਇਜ਼ ਵਾਟ ਆਈ ਲਾਈਕ, ਦਿਸ ਇਜ਼ ਵਾਟ ਇਟ ਮੀਨਸ। ਰਾਈਟ, ਬਿਲਕੁਲ, ਇਹਦਾ ਇਹਦਾ ਸਾਰਾ ਮਕਸਦ ਹੀ ਇਸ ਕੋਰਸ ਦਾ ਇਹ ਸੀ ਕਿ ਤੁਹਾਨੂੰ ਓਵਰਆਲ ਨਕਸ਼ਾ ਪੇਸ਼ ਤਾਂ ਕਰਤਾ ਜਾਏ, ਉਹਦੇ ਵਿੱਚ ਤੁਸੀਂ ਜੋ ਮਰਜ਼ੀ ਪਰਸੂ ਕਰੋ। ਹਾਂਜੀ ਡਾਕਟਰ ਸਾਹਿਬ, ਮੈਨੂੰ ਜਿਹੜੀ ਜ਼ਿਆਦਾ ਚੀਜ਼ ਇੰਪ੍ਰੈਸ ਕੀਤੀ ਆ ਉਹ ਹੈਗੀ ਆ ਕਿ ਇਕੱਲੇ ਇਕੱਲੇ ਸ਼ਾਇਰ ਦੇ ਸ਼ੇਰ ਨੂੰ ਲੈ ਕੇ, ਉਹਦੀ ਪੋਇਟਰੀ ਨੂੰ ਲੈ ਕੇ, ਪਰ ਜਿਉਂ ਜਿਉਂ ਉਹਨੇ ਫਿਲੋਸਫੀ ਵਿੱਚ ਐਵੋਲਿਊਸ਼ਨ ਹੁੰਦੀ ਚਲੀ ਆਈ ਆ ਬਾਬਾ ਸ਼ੇਖ ਫਰੀਦ ਤੋਂ ਲੈ ਕੇ ਤਾਂ ਹਰ ਇੱਕ ਸ਼ਾਇਰ ਤੋਂ ਅੱਗੇ ਤੋਂ ਅੱਗੇ ਤੋਂ ਅੱਗੇ ਇੱਕ ਐਵੋਲਿਊਸ਼ਨ ਹੁੰਦਾ ਚਲਿਆ ਆ ਰਿਹਾ ਥੋਟ ਪ੍ਰੋਸੈਸ ਦਾ। ਹਾਂ, ਅਲੱਗ ਅਲੱਗ ਸ਼ਾਇਰ ਜਿਹੜੇ ਨੇ ਉਹ ਵੀ ਬਹੁਤ ਵਧੀਆ ਨੇ, ਹਰ ਇੱਕ ਦੀ ਪੋਇਟਰੀ ਬੜੀ ਵਧੀਆ, ਪਰ ਇੱਕ ਐਵੋਲਿਊਸ਼ਨ ਆਫ ਥੋਟ ਜਿਹੜਾ ਹੋਇਆ ਉਹ ਮੈਨੂੰ ਜ਼ਿਆਦਾ ਇੰਪ੍ਰੈਸ ਕੀਤਾ ਇਸ ਗੱਲ ਤੋਂ ਸਾਰੀ ਤੋਂ। ਹਾਂਜੀ ਹਾਂਜੀ, ਇਹ ਤੁਸੀਂ ਇਹਦੇ ਉੱਤੇ ਕੋਈ ਆਊਟਲਾਈਨ ਬਣਾ ਕੇ ਲਿਖੋ, ਕਿਉਂਕਿ ਇੰਜ ਪੰਜਾਬੀ ਕਲਾਸੀਕਲ ਪੋਇਟਰੀ ਨੂੰ ਕੋਈ ਵੀ ਨਹੀਂ ਪੜ੍ਹਦਾ।
ਨਾ ਨਾ ਬਿਲਕੁਲ, ਮੈਂ ਤਾਂ ਕਦੀ ਸੋਚਿਆ ਵੀ ਨਹੀਂ ਸੀ ਹਰ ਇੱਕ ਕਿਸੇ ਸ਼ਾਇਰ ਦਾ ਕੋਈ ਇੱਕ ਸ਼ੇਅਰ ਚੰਗਾ ਜਾਂ ਦੋ ਪੋਇਟਰੀ ਦੀਆਂ ਗਜ਼ਲਾਂ ਚੰਗੀਆਂ, ਕੋਈ ਕੋਈ ਚੰਗੀ ਆ, ਪਰ ਜੇ ਇਨ ਟੋਟੈਲਿਟੀ ਦੇਖੋ ਨਾ ਹਰ ਚੀਜ਼ ਦੇ ਵਿੱਚ ਇੱਕ ਬੜੀ ਸਿਸਟਮੈਟਿਕ ਜਿੱਦਾਂ ਕਿ ਵਹਾਅ ਚੱਲ ਰਿਹਾ ਹਰ ਪੋਇਟਰੀ 'ਚ। ਜੀ ਬਿਲਕੁਲ ਬਿਲਕੁਲ ਸਾਰਾ ਮੇਰਾ ਖਿਆਲ ਕਈ ਕਈ ਹੋਰ ਵੀ ਸ਼ਾਇਰ ਹੋਣਗੇ ਜਿਹੜੇ ਅਸੀਂ ਨਹੀਂ ਪੜ੍ਹੇ, ਉਹ ਵੀ ਇਸ ਵਹਾਅ ਦੇ ਵਿੱਚ ਹੀ ਵਹਿੰਦੇ ਚਲੇ ਆ ਰਹੇ ਨੇ। ਭਗਤ ਕਬੀਰ ਹੋਇਆ ਤੇ ਦੂਸਰੇ ਸ਼ਾਇਰ ਜਿਹੜੇ ਨਹੀਂ ਹੋਏ ਉਹ ਉਸੇ ਦੌਰ ਦੇ ਵਿੱਚ ਦੀ ਲੰਘ ਕੇ ਪੰਜਾਬੀ ਅੱਜ ਤੱਕ ਪਹੁੰਚ ਗਏ ਨੇ। ਹਾਂ ਉਹ ਪੰਜਾਬੀ ਕਲਾਸੀਕਲ ਰੀਤ ਦੇ ਸ਼ਾਇਰ ਨਹੀਂ ਨਾ ਹੈਗਾ ਸੀ, ਇਸ ਵਾਸਤੇ ਨਹੀਂ ਉਹਨਾਂ ਨੂੰ ਪੜ੍ਹਿਆ। ਹਾਂ ਜਸਪ੍ਰੀਤ ਤੁਸੀਂ ਦੱਸੋ। ਡਾਕਟਰ ਸਾਹਿਬ ਜੀ ਬਹੁਤ ਮਿਹਰਬਾਨੀ, ਬਿਲਕੁਲ ਜਿਵੇਂ ਕਹਿੰਦਾ ਸਵਾਦ ਆ ਗਿਆ। ਤੇ ਮੇਰੀ ਤਾਂ ਇਹ ਰਿਸਪੋਂਸ ਹੈ ਕਿ ਮੈਨੂੰ ਇਹ ਲੱਗਦਾ ਮੇਰੀ ਐਜੂਕੇਸ਼ਨ ਪੂਰੀ ਹੋ ਗਈ ਹੈ, ਥੈਂਕਸ ਟੂ ਯੂ। ਔਰ ਮੈਨੂੰ ਦੂਸਰਾ, ਮੈਨੂੰ ਆਪਣੀ ਬੋਲੀ ਤੇ ਬੜਾ ਮਾਣ ਹੋ ਗਿਆ ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ, ਕਿ ਇੱਕ ਖਜ਼ਾਨਾ ਜਿਵੇਂ ਤੁਸੀਂ ਖੋਲ੍ਹ ਕੇ ਸਾਡੇ ਸਾਹਮਣੇ ਰੱਖ ਦਿੱਤਾ। ਔਰ ਮੈਂ ਸਮਝਦੀ ਹਾਂ ਕਿ ਜਿਵੇਂ ਕੋਈ ਐਲੀਮੈਂਟਰੀ ਸਕੂਲ ਦਾ ਬੱਚਾ ਹੁੰਦਾ, ਮੈਂ ਤਾਂ ਉਸ ਲੈਵਲ 'ਤੇ ਹੀ ਹਾਂ, ਕਿਉਂਕਿ ਇਹ ਇੱਕ ਪੈਸਿਵ ਲਰਨਿੰਗ ਸੀ ਸਾਡੇ ਵਾਸਤੇ, ਕਿਉਂਕਿ ਸਾਨੂੰ ਕੋਈ ਹੋਮਵਰਕ ਨਹੀਂ ਸੀ ਵੀ ਅਸੀਂ ਉਹਨੂੰ, ਜਿਵੇਂ ਨਾ ਸਕੂਲ 'ਚ ਪੜ੍ਹਦੇ ਹੁੰਦੇ ਸੀ ਤਾਂ ਹਰ ਕੋਈ ਕਵਿਤਾ ਪੜ੍ਹਦੇ ਸੀ ਉਹਦੇ ਬਾਰੇ ਲਿਖਦੇ ਹੁੰਦੇ ਸੀ। ਸੋ ਉਹ ਪੀਸ ਮਿਸਿੰਗ ਸੀ, ਪਰ ਬਿਕੋਜ਼ ਇਟਸ ਮੋਰ ਆਫ ਹੋਬੀ ਕਲਾਸਿਸ ਨੇ ਹੁਣ ਇਸ ਸਟੇਜ ਆਫ ਲਾਈਫ ਤੇ ਸਾਡੇ ਲਈ। ਪਰ ਮੈਂ ਸੋਚਦੀ ਹਾਂ ਕਿ ਹਰ ਪੰਜਾਬੀ ਨੂੰ ਨਾ ਇਹ ਨੌਲੇਜ ਹੋਣੀ ਚਾਹੀਦੀ ਹੈ, ਔਰ ਮੈਂ ਬਹੁਤ ਹੀ ਖੁਸ਼ਕਿਸਮਤ ਫੀਲ ਕਰਦੀ ਹਾਂ ਕਿ ਇਹ ਮੌਕਾ ਮਿਲਿਆ ਮੈਨੂੰ। ਹਾਂ ਜੀ, ਇਹਦੀ ਨੌਲੇਜ ਤੇ ਹਰ ਪੰਜਾਬੀ ਨੂੰ ਹੋਣੀ ਚਾਹੀਦੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਲਓ ਜੀ ਅਮਰਜੀਤ ਜੀ ਬੰਦ ਕਰ ਦਿਓ ਰਿਕਾਰਡਿੰਗ। ਤੇ ਸਾਰਾ ਜੀ ਰਹਿ ਗਿਆ, ਸਾਰਾ ਜੀ ਕਿੱਧਰ ਗਿਆ? ਉਹ ਫੁੱਟ ਗਈ ਹੈ।